ਬਾਬਾ ਜੀ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ। ਆਪਨੇ ਬਹੁਤ ਵਧੀਆ ਮੌਕਾ ਦਿੱਤਾ ਬਾਬਾ ਜੀ। ਬਾਬਾ ਜੀ ਹਜ਼ੂਰ ਜੀ ਉੱਥੇ ਨਾਮਦਾਨ ਦੀ ਬਖਸ਼ਿਸ਼ ਹੋਈ ਤੇ ਪਹਿਲੇ ਤੇ ਬਾਬਾ ਜੀ ਬਹੁਤ ਉੱਪਰ ਮੰਡਲਾਂ ਤੇ ਗਏ ਤੇ ਹੁਣ ਬਾਬਾ ਜੀ ਕਾਫੀ ਦੇਰ ਵੈਸੇ ਹੋ ਗਿਆ ਤੇ ਹੁਣ ਨਹੀਂ, ਪਤਾ ਨਹੀਂ ਕੀ ਪ੍ਰੋਬਲਮ ਹੈ ਤੇ ਹੁਣ ਨਹੀਂ ਹੋ ਰਿਹਾ ਬਾਬਾ ਜੀ। ਤੁਸੀਂ ਤਾਂ ਐਂ ਕਹਿੰਦੇ ਹੋ ਜਿਵੇਂ ਨਾ ਉਹ ਕੀ ਕਹਿੰਦੇ ਗਰਮੀਆਂ 'ਚ ਜੀ ਮੈਂ ਉਹ ਸ਼ਿਮਲੇ ਚਲੇ ਗਈ ਸੀਗੀ, ਮੈਂ ਮਸੂਰੀ ਚਲੇ ਗਈ ਸੀ, ਹੁਣ ਮੇਰੇ ਤੋਂ ਜਾਇਆ ਨਹੀਂ ਜਾਂਦਾ। ਬੇਟਾ ਮੈਂ ਬੇਨਤੀ ਕੀਤੀ, ਮਾਲਿਕ ਕੋਈ ਚੀਜ਼ ਦੇ ਕੇ ਵਾਪਸ ਨਹੀਂ ਲੈਂਦਾ। ਇੱਥੇ ਪਿਆਰ ਦਾ ਰਿਸ਼ਤਾ ਹੈ, ਠੀਕ ਹੈ ਨਾ। ਪਿਆਰ ਵੱਧਦਾ ਘਟਦਾ ਨਹੀਂ ਗਾ। ਹੁਣ ਇਹ ਠੀਕ ਹੈਗਾ ਕਿ ਕੋਈ ਦਿਨ ਚੰਗਾ ਹੈਗਾ, ਸਾਨੂੰ ਜ਼ਿਆਦਾ ਉਹਦਾ ਅਸਰ ਹੁੰਦਾ, ਕੋਈ ਦਿਨ ਇਹੋ ਜਿਹਾ ਹੁੰਦਾ ਕਿ ਸਾਨੂੰ ਉਸ ਚੀਜ਼ ਦਾ ਉਹਨਾਂ ਅਹਿਸਾਸ ਨਹੀਂ ਹੁੰਦਾ, ਮਗਰ ਉਹ ਸਾਡੀ ਇਮੋਸ਼ਨ ਹੈ। ਇਹ ਨਹੀਂ ਕਿ ਪਿਆਰ ਵੱਧਦਾ ਘਟਦਾ। ਜਦੋਂ ਸਾਡਾ ਧਿਆਨ ਕਿਸੇ ਫਿਕਰ ਵਿੱਚ ਜਾਂ ਕਿਸੇ ਬਿਮਾਰੀ ਜਾਂ ਹੋਰ ਕਿਸੇ ਚੀਜ਼ ਵਿੱਚ ਲੱਗ ਜਾਂਦਾ, ਉਧਰੋਂ ਹਟ ਜਾਂਦਾ ਹੈਗਾ। ਜਦੋਂ ਅਸੀਂ ਧਿਆਨ ਨੂੰ ਇਕਾਗਰ ਕਰਾਂਗੇ, ਉਹੀ ਚੀਜ਼ ਵਾਪਸ ਮਿਲ ਜੂਗੀ ਬੇਟਾ। ਬਾਬਾ ਸਿਮਰਨ ਤੇ ਜਿਵੇਂ ਚੱਲਦੇ ਫਿਰਦੇ, ਉੱਠਦੇ ਬੈਠਦੇ ਚੱਲਦਾ ਰਹਿੰਦਾ, ਅੰਦਰ ਚੱਲਦਾ ਰਹਿੰਦਾ ਤੇ ਚੰਗੀ ਗੱਲ ਹੈ। ਹਾਂਜੀ ਤੇ ਬਾਬਾ ਜੀ ਹੋਰ ਆਪ ਕੀ ਦਇਆ ਬਹੁਤ ਜ਼ਿਆਦਾ ਬਾਬਾ ਜੀ। ਇੰਨਾ ਉਮੀਦ ਨਹੀਂ ਸੀ ਜਿੰਨਾ ਆਪ ਜੀ ਨੇ ਦਿੱਤਾ। ਮੈਨੂੰ ਵੀ ਇੰਨਾ ਉਮੀਦ ਨਹੀਂ ਸੀ ਜਿੰਨੀ ਸੇਵਾ ਤੁਸੀਂ ਕਰਦੇ ਹੋ। ਨਹੀਂ ਬਾਬਾ ਜੀ, ਕਾਹਨੂੰ ਆਪਾਂ ਇਹਨਾਂ ਚੀਜ਼ਾਂ ਵਿੱਚ ਪੈਣਾ ਹੈਗਾ। ਆਪ ਹੀ ਕਰਾਉਣ ਵਾਲੇ ਜੀ, ਆਪ ਹੀ ਸੇਵਾ ਕਰਾਉਂਦੇ ਆ ਜੀ, ਆਪ ਹੀ ਹਿੰਮਤ ਦਿੰਦੇ ਆ ਬਾਬਾ ਜੀ। ਮੈਂ ਤਾਂ ਸਿਰਫ ਸ਼ਾਬਾਸ਼ ਹੀ ਲੈਂਦਾ, ਸੇਵਾ ਤਾਂ ਤੁਸੀਂ ਕਰਦੇ ਹੋ। ਹਾਂ, ਮੇਰੀ ਮੋਹਰ ਲੱਗ ਜਾਂਦੀ ਹੈ, ਮਗਰ ਸ਼ੁਕਰ ਤਾਂ ਸਾਰਿਆਂ ਨੂੰ ਤੁਹਾਡਾ ਕਰਨਾ ਚਾਹੀਦਾ ਬੇਟਾ। ਉਹ ਬਾਬਾ ਜੀ ਸਾਧ ਸੰਗਤ ਤੇ ਸਰਬੱਤ ਦਾ ਭਲਾ ਕਰਨਾ ਬਾਬਾ ਜੀ, ਦਇਆ ਮਿਹਰ ਬਣਾਈ ਰੱਖਣਾ। ਬਾਬਾ ਜੀ ਗ੍ਰੰਥ ਸਾਹਿਬ ਦੀਆਂ ਸਾਰੀਆਂ ਬਾਣੀਆਂ ਦੇ ਵਿੱਚ ਇੱਕ ਚੀਜ਼ ਕਾਮਨ ਹੈ। ਸਾਰੀਆਂ ਬਾਣੀਆਂ ਦੇ ਐਂਡ ਵਿੱਚ ਆਪ ਜੀ ਜੈਸੇ ਜਿੱਦਾਂ ਕੁਛ ਬਾਣੀਆਂ 'ਤੇ ਆਪ ਜੀ ਸਤਸੰਗ ਵੀ ਫਰਮਾਉਂਦੇ ਹੋ, ਜਿਵੇਂ ਆਦ ਨਿਰੰਜਨ ਪ੍ਰਭ ਨਿਰੰਕਾਰ ਨਾਮੈ ਹੀ ਤੇ ਸਭ ਕੁਛ ਹੁਆ। ਅੰਤ ਦੇ ਵਿੱਚ ਮਤਲਬ ਬਾਣੀ ਦੇ ਆਹੀ ਆਉਂਦਾ ਹੈ ਕਿ ਜੋ ਕੁਝ ਵੀ ਹੋਣਾ ਹੈ ਉਹ ਪਰਮਾਤਮਾ ਦੀ ਮਰਜ਼ੀ ਦੇ ਨਾਲ ਹੋਣਾ ਹੈ ਅਤੇ ਪਰਮਾਤਮਾ ਉਸ ਨੂੰ ਹੀ ਮਿਲੂਗਾ ਜਿਹਦੇ ਧੁਰ ਮਸਤਕ 'ਤੇ ਇਹ ਲਿਖਿਆ ਹੋਵੇ। ਇਸ ਤੋਂ ਇਲਾਵਾ ਸਵਾਮੀ ਜੀ ਮਹਾਰਾਜ ਕਰਨੀ ਔਰ ਦਇਆ ਮਿਹਰ ਦੋਨਾਂ ਨੂੰ ਨਾਲ ਨਾਲ ਲੈ ਕੇ ਚੱਲਦੇ ਨੇ। ਜਿਵੇਂ ਉਹ ਫਰਮਾਉਂਦੇ ਨੇ ਕਿ ਕਰਨੀ ਮਿਹਰ ਦੋਹੂ ਸੰਗ ਚਲਤੇ ਤਬ ਫਲ ਪੂਰਾ ਚੜ ਚੜ ਲੈਤੇ। ਸੋ ਮੇਰਾ ਕੁਐਸਚਨ ਇਹ ਹੈ ਬਾਬਾ ਜੀ ਕਿ ਕਰਨੀ ਔਰ ਮਿਹਰ ਕਿਸ ਤਰ੍ਹਾਂ ਇੱਕ ਦੂਜੇ ਦੇ ਨਾਲ ਨਾਲ ਚੱਲਦੇ ਨੇ, ਇਸ ਦੇ ਬਾਰੇ ਥੋੜ੍ਹਾ ਚਾਨਣਾ ਪਾਓ ਜੀ। ਬੇਟਾ ਦੇਖੋ, ਕਦਰਤੀ ਗੱਲ ਹੈ। ਮਾਲਿਕ ਤਾਂ ਹਰ ਇੱਕ ਚੀਜ਼ ਚੰਗੀ ਕਰਦਾ ਬੇਟਾ, ਮਾਲਿਕ ਕੋਈ ਮਾੜਾ ਨਹੀਂ ਕਰ ਸਕਦਾ, ਠੀਕ ਹੈ ਨਾ। ਹੁਣ ਸਾਨੂੰ ਕੋਈ ਚੀਜ਼ਾਂ ਸਾਨੂੰ ਚੰਗੀਆਂ ਲੱਗਦੀਆਂ ਕਿਉਂਕਿ ਅਸੀਂ ਆਪਣੀ ਸੋਚ ਦੇ ਨਾਲ ਚੱਲਦੇ ਹਾਂ। ਸਾਡੀ ਸੋਚ ਨੇ ਹਰੇਕ ਚੀਜ਼ ਨੂੰ ਚੰਗੇ ਔਰ ਮਾੜੇ ਵਿੱਚ ਵੰਡਤਾ। ਸੋ ਮਨ ਦੀ ਆਪਣੀ ਇੱਛਾ ਹੈ, ਮਨ ਕਈ ਚੀਜ਼ਾਂ ਮੰਗਦਾ ਹੈ, ਮਿਲ ਜਾਣ ਉਹਨੂੰ ਚੰਗਾ ਲੱਗਦਾ ਹੈ, ਨਹੀਂ ਮਿਲਣ ਉਹਨੂੰ ਅਸੀਂ ਸੋਚਦੇ ਹਾਂ ਕਿ ਇਹ ਗਲਤ ਹੋ ਰਿਹਾ ਹੈ ਸਾਡੇ ਨਾਲ। ਅਸੀਂ ਆਪਣੇ ਵੱਲੋਂ ਕਰਨੀ ਹੈ, ਨਤੀਜਾ ਆਪਣੇ ਹੱਥ ਵਿੱਚ ਨਹੀਂ ਬੇਟਾ। ਜੇ ਨਤੀਜਾ ਇਨਸਾਨ ਦੇ ਹੱਥ ਵਿੱਚ ਹੁੰਦਾ ਨਾ, ਇੱਥੇ ਤਬਾਹੀ ਮਚ ਜਾਣੀ ਸੀ। ਕਿਉਂਕਿ ਹਰੇਕ ਜਾਣਾ ਜਿਹੜਾ ਇੱਥੇ ਬੈਠਾ ਹੈ, ਹਰੇਕ ਕੁਛ ਅਲੱਗ ਮੰਗਦਾ। ਸੋ ਹਰੇਕ ਦੀ ਮੰਗ ਤਾਂ ਪੂਰੀ ਨਹੀਂ ਹੋ ਸਕਦੀ ਬੇਟਾ। ਸੋ ਕਦੇ ਪੂਰੀ ਹੋਊਗੀ, ਕਦੇ ਨਹੀਂ ਹੋਊਗੀ। ਅਸੀਂ ਆਪਣਾ ਧਿਆਨ ਨਤੀਜੇ ਦੇ ਉੱਤੇ ਨਹੀਂ ਰੱਖਣਾ, ਅਸੀਂ ਕਰਨੀ ਦੇ ਉੱਤੇ ਰੱਖਣਾ ਬੇਟਾ। ਜੇ ਅਸੀਂ ਕਰਨੀ ਕਰਾਂਗੇ, ਜੋ ਸਹੀ ਸਮਝੂਗਾ ਸਾਨੂੰ ਜ਼ਰੂਰ ਮਿਲੂਗਾ। ਉਹ ਕਿਸੇ ਦਾ ਬੋਝ ਨਹੀਂ ਚੁੱਕਦਾ, ਠੀਕ ਹੈ ਨਾ। ਮਗਰ ਅਸੀਂ ਉਹਦੀ ਪਰਖ ਆਪਣੇ ਤਰੀਕੇ ਦੇ ਨਾਲ ਕਰਦੇ ਹਾਂ। ਹੁਣ ਜੋ ਉਹਦਾ ਸਹੀ ਨਤੀਜਾ ਹੈ, ਸਾਨੂੰ ਤਾਂ ਪਤਾ ਹੀ ਨਹੀਂ, ਸਾਡੀ ਤਾਂ ਇੰਨੀ ਅਕਲ ਹੀ ਹੈ ਨਹੀਂ ਕਿ ਜੀ ਕਿ ਨਤੀਜਾ ਹੋਣਾ ਕੀ ਚਾਹੀਦਾ। ਅਸੀਂ ਤਾਂ ਆਪਣੀ ਅਕਲ ਦੇ ਨਾਲ ਚੱਲਦੇ ਹਾਂ ਨਾ। ਹੁਣ ਉਹਦਾ ਜੋ ਐਂਡ ਰਿਜ਼ਲਟ ਹੈਗਾ, ਜੇ ਉਹ ਸਾਡੀ ਸੋਚ ਦੇ ਨਾਲ ਨਾ ਮਿਲਿਆ, ਅਸੀਂ ਰੁੱਸ ਕੇ ਬਹਿ ਜਾਵਾਂਗੇ। ਮਗਰ ਸਾਨੂੰ ਤਾਂ ਇੰਨਾ ਵੀ ਪਤਾ ਨਹੀਂ ਕਿ ਉਹ ਸਾਡੇ ਵਾਸਤੇ ਕਿੰਨਾ ਚੰਗਾ। ਸੋ ਦਇਆ ਉਹਦੀ ਕਮੀ ਨਹੀਂ ਗੀ, ਦਇਆ ਤਾਂ ਹਰ ਵਕਤ ਉਹਦੀ ਹੋ ਰਹੀ ਹੈ। ਮਗਰ ਕਿਉਂਕਿ ਆਪਾਂ ਪਰਖਾਂ ਵਿੱਚ ਪਏ ਹਾਂ, ਆਪਣੀ ਲੋੜਾਂ ਦੇ ਨਾਲ ਜੋੜੀ ਹੋਈ ਹੈ, ਇਸ ਕਰਕੇ ਸਾਨੂੰ ਉਹਦਾ ਸਹੀ ਅਹਿਸਾਸ ਨਹੀਂ। ਆਪਾਂ ਕਿਸ ਤਰ੍ਹਾਂ ਦੀ ਕਰਨੀ ਕਰੀਏ ਜਿਹਦੇ ਨਾਲ ਉਹਦੀ ਦਇਆ ਮਿਹਰ ਬਖਸ਼ਿਸ਼ ਵਧੇ? ਉਹਦੇ ਭਾਣੇ 'ਚ ਰਹੀਏ ਬੇਟਾ, ਚੰਗੇ ਇਨਸਾਨ ਬਣੀਏ ਔਰ ਭਾਣੇ ਵਿੱਚ ਰਹਿਣ ਦੀ। ਭਾਵੇਂ ਸਾਨੂੰ ਰਾਜ ਪਾਠ ਦੇਵੇ, ਜੇ ਰਾਜ ਕਰਾਏ ਤਾਂ ਤੇਰੀ ਉਪਮਾ, ਜੇ ਭੀਖ ਮੰਗਾਏ ਤਾਂ ਕਿਆ ਘਟ ਜਾਈ, ਠੀਕ ਹੈ ਨਾ। ਦੁੱਖ ਸੁੱਖ ਦੋਨੋਂ ਸਮ ਕਰ ਜਾਣ ਔਰ ਮਾਨ ਅਪਮਾਨਾ। ਭਾਵੇਂ ਦੁੱਖ ਹੈ ਭਾਵੇਂ ਸੁੱਖ ਹੈ,
ਭਾਵੇਂ ਕੋਈ ਨਿੰਦਾ ਚੁਗਲੀ ਕਰਦਾ, ਭਾਵੇਂ ਕੋਈ ਵਡਿਆਈ ਕਰਦਾ, ਸਾਨੂੰ ਕੀ ਫਰਕ ਪੈਂਦਾ ਬੇਟਾ? ਸਾਨੂੰ ਤਾਂ ਉਹਦੀ ਖੁਸ਼ੀ ਚਾਹੀਦੀ ਹੈ। ਔਰ ਜੇ ਆਪਾਂ ਉਹਨੂੰ ਲਕਸ਼ ਬਣਾਵਾਂਗੇ ਔਰ ਉਹਦੇ ਭਾਣੇ ਵਿੱਚ ਰਵਾਂਗੇ, ਭਾਣਾ ਮੰਨੇ ਸਦਾ ਸੁੱਖ ਹੋਏ। ਰਸ ਸੱਚੇ ਪਾਤਸ਼ਾਹ, ਆਪ ਮੇਰੀ ਜ਼ਿੰਦਗੀ 'ਚ ਸੁੱਖਾਂ ਦਾ ਸਾਗਰ ਬਣ ਕੇ ਆਏ ਹੋ। ਦੁੱਖ ਸੁੱਖ ਤਾਂ ਕਰਮਾਂ ਦੇ ਨਾਲ ਨੇ ਸੱਚੇ ਪਾਤਸ਼ਾਹ, ਲੇਕਿਨ ਜਦੋਂ ਵੀ ਇਸ ਦਿਲ ਨੇ ਤੁਹਾਡੀ ਲੋੜ ਮਹਿਸੂਸ ਕੀਤੀ ਹੈ, ਤੁਸੀਂ ਇੱਕ ਮਜ਼ਬੂਤ ਸਾਰੇ ਦੀ ਤਰ੍ਹਾਂ ਮੇਰੀ ਜ਼ਿੰਦਗੀ 'ਚ ਖੜੇ ਹੋ। ਉਸ ਵਾਸਤੇ ਅਗਰ ਮੇਰਾ ਇੱਕ ਰੋਮ ਰੋਮ ਤੁਹਾਡਾ ਸ਼ੁਕਰ ਕਰੇ, ਉਹ ਵੀ ਘੱਟ ਹੈ ਮੇਰੇ ਸਤਿਗੁਰੂ। ਦਇਆ ਕਰੋ, ਬਸੋ ਮਨ ਆਏ। ਬੇਟਾ ਆਪਾਂ ਨਾ ਸ਼ੁਕਰ ਲਫ਼ਜ਼ਾਂ ਦੇ ਨਾਲ ਨਹੀਂ ਕਰਨਾ, ਆਪਣੀ ਕਰਨੀ ਦੇ ਨਾਲ ਕਰਨਾ ਬੇਟਾ। ਇਹ ਚੀਜ਼ਾਂ ਮਾਲਕ ਦੀ ਜੇ ਬਖਸ਼ਿਸ਼ ਹੋਈ ਹੈ, ਆਪਾਂ ਹਜ਼ਮ ਕਰਨਾ ਔਰ ਆਪਣੀ ਕਰਨੀ ਵਿੱਚ ਇਹਨਾਂ ਚੀਜ਼ਾਂ ਨੂੰ ਜ਼ਾਹਿਰ ਕਰੀਏ। ਸਤਿਗੁਰੂ ਕਰਜ਼ ਕਰਨੀ ਸੀ, ਜਦੋਂ ਹਜ਼ੂਰ ਦੇਹ ਰੂਪ ਤੋਂ ਦੂਰ ਹੋ ਗਏ ਤਾਂ ਉਹਨਾਂ ਦੀ ਜੁਦਾਈ ਨੇ ਮੇਰੇ ਅੰਦਰ ਇੱਕ ਬਿਰਹ ਦੀ ਅੱਗ ਪੈਦਾ ਕਰਤੀ। ਉਹ ਅੱਗ ਇੱਕ ਟਾਈਮ ਪਾ ਕੇ ਇੰਨਾ ਮੇਰੇ ਅੰਦਰ ਭੜਕੀ ਕਿ ਮੇਰਾ ਵਜੂਦ ਖਤਮ ਹੋ ਗਿਆ। ਫਿਰ ਇੱਕ ਪਲ ਜ਼ਿੰਦਗੀ 'ਚ ਇਹ ਜਾ ਆਇਆ, ਉਹ ਮੈਂ ਪਲ ਨੂੰ ਸ਼ਾਇਦ ਉਹ ਮਨਹੂਸ ਪਲ ਸਮਝਦੀ ਹਾਂ ਮੇਰੇ ਸੱਚੇ ਪਾਤਸ਼ਾਹ। ਮੈਂ ਹਜ਼ੂਰ ਅੱਗੇ ਅਰਜ਼ ਕਰਦੀ ਕਿ ਜਾਂ ਤਾਂ ਦਰਸ਼ਨਾਂ ਦੀ ਦਾਤ ਬਖਸ਼ੋ, ਜਾਂ ਮੇਰੇ ਮਾਲਕਾ ਇਹ ਅੱਗ ਨਾਲ ਮੇਰੇ ਕੋਲ ਜੀਆ ਨਹੀਂ ਜਾਂਦਾ। ਫਿਰ ਧੀਰੇ ਧੀਰੇ ਕੀ ਹੋਇਆ, ਉਹ ਅੱਗ ਖਤਮ ਹੋਣੀ ਸ਼ੁਰੂ ਹੋ ਗਈ। ਸੱਚੇ ਪਾਤਸ਼ਾਹ, ਉਹ ਜਾਣ ਤੋਂ ਬਾਅਦ ਮਹਿਸੂਸ ਕੀਤਾ ਕਿ ਉਸ ਅੱਗ ਦੇ ਵਿੱਚ ਤਾਂ ਆਨੰਦ ਹੀ ਬੜਾ ਸੀ, ਬਹੁਤ ਆਨੰਦ ਆਉਂਦਾ ਸੀ ਸੱਚੇ ਪਾਤਸ਼ਾਹ। ਹੁਣ ਮੈਨੂੰ ਵਾਪਸ ਕਰ ਦਿਓ ਸੱਚੇ ਸਾਈ। ਬੇਟਾ ਪਰਖਾਂ 'ਚ ਨਹੀਂ ਫਾਇਦਾ ਹੁੰਦਾ। ਮੈਂ ਬਾਰ-ਬਾਰ ਇਹੀ ਆਪ ਜੀ ਦੇ ਅੱਗੇ ਬੇਨਤੀ ਕਰਦਾ, ਮਾਲਿਕ ਕੋਈ ਚੀਜ਼ ਦੇ ਕੇ ਨਾ ਵਾਪਸ ਨਹੀਂ ਲੈਂਦਾ, ਠੀਕ ਹੈ ਨਾ। ਸਾਡਾ ਧਿਆਨ ਭਟਕ ਜਾਂਦਾ ਬੇਟਾ। ਮੈਂ ਤੁਹਾਡੇ ਸਾਹਮਣੇ ਬੈਠਾ, ਮੇਰੀ ਸ਼ਕਲ ਦਿਖਾਈ ਦੇ ਰਹੀ ਹੈ, ਤੁਸੀਂ ਆਪਣਾ ਚਿਹਰਾ ਉੱਧਰ ਮੋੜ ਕੇ ਕਹੋ ਜੀ ਕਿੱਧਰ ਚਲੇ ਗਏ, ਮੈਂ ਤਾਂ ਨਹੀਂ ਕਿਤੇ ਗਿਆ। ਤੁਹਾਡਾ ਧਿਆਨ ਦੂਜੇ ਪਾਸੇ ਹੋ ਗਿਆ। ਆਪਾਂ ਧਿਆਨ ਵਾਪਸ ਲਿਆਵਾਂਗੇ, ਭਜਨ ਸਿਮਰਨ ਦੇ ਨਾਲ ਮਨ ਵਿੱਚ ਇਕਾਗਰਤਾ ਆਊਗੀ, ਉਹੀ ਚੀਜ਼ ਦੁਬਾਰਾ ਸਾਹਮਣੇ ਆ ਜਾਊਗੀ ਬੇਟਾ। ਸੱਚ ਵੈਸੇ ਹੀ ਕਰਜ਼ ਕਰਨੀ ਸੀ। ਔਰ ਸ਼ਿਕਾਗੋ 'ਚ ਡਾਕਟਰ ਜਾਨੀ ਦੇ ਦਮਾਦ ਐਕਸਪਾਇਰ ਹੋ ਗਏ ਹੈ। ਉਹਨਾਂ ਦੀ ਬੇਟੀ ਥੋੜ੍ਹਾ ਐਪਸੈਟ ਹੋ ਗਈ ਹੈ। ਹੁਣ ਉਹ ਲੋਕਡਾਊਨ ਦੇ ਚਲਦੇ ਉਹਨੇ ਇੱਕੋ ਹੀ ਰੱਟ ਲਗਾਈ ਹੈ ਕਿ ਮੈਂ ਬਾਬਾ ਜੀ ਨੂੰ ਮਿਲਣਾ ਹੈ, ਮੈਂ ਬਾਬਾ ਜੀ ਨੂੰ ਮਿਲਣਾ ਹੈ। ਹੁਣ ਲੋਕਡਾਊਨ ਦੇ ਚਲਦੇ ਜਦੋਂ ਤੱਕ ਪਰਮਿਸ਼ਨ ਨਹੀਂ ਮਿਲਦੀ NRIs ਨੂੰ ਇੰਡੀਆ 'ਚ ਇੱਥੇ ਡੇਰੇ 'ਚ ਆਉਣ ਦੀ, ਉਹਨਾਂ ਤੱਕ ਤੁਹਾਡੇ ਬਚਨ ਉਹਨੂੰ ਸਹਾਰਾ ਦੇ ਸਕਦੇ। ਕੋਈ ਨਹੀਂ ਬੇਟਾ, ਆਪਾਂ ਤਾਂ ਹਰੇਕ ਚੀਜ਼ ਦਾ ਸਾਹਮਣਾ ਕਰਨਾ ਬੇਟਾ। ਕਿਹੜੇ ਘਰ ਵਿੱਚ ਦੁੱਖ ਸੁੱਖ ਨਹੀਂ ਹੁੰਦਾ, ਕਿਹੜਾ ਘਰ ਹੈ ਜਿੱਥੇ ਕੋਈ ਪੂਰਾ ਨਹੀਂ ਹੁੰਦਾ ਬੇਟਾ। ਆਪਾਂ ਸਾਹਮਣਾ ਕਰਨਾ ਹੈ। ਨਿਤ ਖੈਰ ਮੰਗਾ ਸਾਈਆਂ ਤੇਰੀ, ਦੁਆ ਨਾ ਕੋਈ ਹੋਰ ਮੰਗਦੇ। ਬਾਬਾ ਜੀ ਪਹਿਲਾਂ ਬਹੁਤ ਬਹੁਤ ਥੈਂਕ ਯੂ। ਤੇ ਮੈਨੂੰ ਗੁੱਸਾ ਬਹੁਤ ਆਉਂਦਾ ਹੈ, ਗੁੱਸੇ ਦਾ ਲੈਵਲ ਹਾਈ ਤੇ ਪੇਸ਼ੈਂਸ ਦਾ ਲੈਵਲ ਇਹ ਬਹੁਤ ਅੱਜ ਲੋ ਹੈ। ਕੱਲ੍ਹ ਬੱਚਿਆਂ ਨੂੰ ਇੰਨਾ ਗੁੱਸਾ ਕਿੱਥੋਂ ਆ ਗਿਆ ਹੈ? ਪਤਾ ਨਹੀਂ, ਤੁਹਾਨੂੰ ਪਤਾ ਹੋਣਾ। ਸਾਡੇ ਵੇਲੇ ਤਾਂ ਕੋਈ ਗੁੱਸਾ ਨਹੀਂ ਹੁੰਦਾ ਸੀ, ਗੁੱਸਾ ਕਰਨ ਦਾ ਮੌਕਾ ਹੀ ਨਹੀਂ ਮਿਲਦਾ ਹੈ। ਤੁਹਾਨੂੰ ਤੁਹਾਡੇ ਮਾਂ-ਬਾਪ ਨੇ ਨਾ ਲਾਡ ਪਿਆਰ ਦੇ ਨਾਲ ਵਿਗਾੜ ਲਿਆ। ਹਾਂ, ਇਸੇ ਕਰਕੇ ਬੱਚਿਆਂ ਨੂੰ ਗੁੱਸਾ ਹੁੰਦਾ ਹੈ, ਰੁੱਸਦੇ ਹੈ, ਸਾਰਾ ਕੁਛ। ਕਿਉਂ ਗੁੱਸੇ ਹੁੰਦੇ ਆ ਬੇਟਾ? ਕਿਹੜੀ ਕਮੀ ਹੈ ਸਾਡੀ ਜ਼ਿੰਦਗੀ ਵਿੱਚ, ਜਾਂ ਕਿਹੜੀ ਲੋੜ ਹੈ? ਮਾਂ-ਬਾਪ ਨੇ ਆਪਣੇ ਦਾਇਰੇ ਵਿੱਚ ਜਿੰਨਾ ਕਰ ਸਕਦੇ ਆ ਕਰਦੇ ਆ। ਨਹੀਂ ਤੇ ਇਹਦਾ ਸੋਲੂਸ਼ਨ ਦੱਸ ਦਿਓ, ਸੋਲੂਸ਼ਨ ਵੀ ਦੱਸ ਨਹੀਂ ਦਿਓ। ਬੇਟਾ, ਆਪਾਂ ਆਰਾਮ ਦੇ ਨਾਲ ਸੋਚੀਏ ਨਾ, ਜਲਦਬਾਜ਼ੀ ਨਾ ਕਰੋ। ਅੱਜ ਕੱਲ੍ਹ ਦੇ ਬੱਚੇ ਜਲਦਬਾਜ਼ੀ ਕਰਦੇ, ਹਰੇਕ ਚੀਜ਼ ਜਲਦੀ ਜਲਦੀ ਜਲਦੀ। ਹੁਣ ਜੇ ਆਪਾਂ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਖਿੱਚ ਕੇ ਲੈ ਕੇ ਜਾਵਾਂਗੇ, ਹਰੇਕ ਚੀਜ਼ ਦੀ ਕਦਰ ਪਾਊਗੀ ਬੇਟਾ। ਜਿਹੜੀ ਚੀਜ਼ ਜਲਦੀ ਮਿਲ ਜਾਂਦੀ ਹੈ ਨਾ, ਉਹਦੀ ਕਦਰ ਘੱਟ ਹੁੰਦੀ ਹੈ। ਜਿਹਦੇ ਵਾਸਤੇ ਇਨਸਾਨ ਮਿਹਨਤ ਕਰਦਾ ਹੈਗਾ, ਉਹਨੂੰ ਹਾਸਿਲ ਕਰਦਾ ਹੈਗਾ, ਉਹਦੀ ਜ਼ਿਆਦਾ ਕਦਰ ਹੁੰਦੀ ਹੈ। ਤੇ ਮਤਲਬ ਜ਼ਿੰਦਗੀ ਲਾਈਫ ਦੇ ਵਿੱਚ ਕੋਈ ਬੈਡ ਐਕਸਪੀਰੀਅੰਸ ਆ ਜਾਂਦਾ ਹੈ ਕਿਸੇ ਰਿਲੇਸ਼ਨ 'ਚ, ਜਾਂ ਫਿਰ ਸਟੱਡੀ ਫੇਲੀਅਰ ਹੋ ਜਾਂਦਾ, ਤੇ ਉਸ ਟਾਈਮ ਮਤਲਬ ਥੋੜੀ ਟਾਈਮ ਲਈ ਮੋਟੀਵੇਸ਼ਨ ਮਿਲਦੀ ਹੈ, ਬਟ ਫਿਰ ਉਹੀ ਲੋ ਹੋ ਜਾਂਦਾ ਫਿਰ। ਨਹੀਂ ਬੇਟਾ, ਠੀਕ ਹੈ, ਮੰਨਦਾ ਤੁਹਾਡੀ ਗੱਲ ਨੂੰ, ਹੁੰਦਾ ਹੈਗਾ, ਹੋਊਗਾ, ਮਗਰ ਆਪਾਂ ਸਿੱਖੀਏ, ਠੀਕ ਹੈ ਨਾ। ਜ਼ਿੰਦਗੀ ਮਾਲਕ ਨੇ ਦਿੱਤੀ ਹੈ ਸਿੱਖਣ ਵਾਸਤੇ। ਫੇਲੀਅਰ ਇਜ਼ ਦਾ ਰੋਡ ਟੂ ਸਕਸੈਸ, ਸਮਝ ਗਏ? ਹੁਣ ਬੱਚਾ ਹੈਗਾ ਬੇਟਾ, ਉਹ ਜਦੋਂ ਜਨਮ ਲੈਂਦਾ ਹੈ, ਉਹ ਦੂਜਿਆਂ ਨੂੰ ਭੱਜਦਾ ਔਰ ਦੌੜਦਾ ਦੇਖਦਾ ਹੈ, ਉਹਦਾ ਵੀ ਜੀ ਕਰਦਾ ਹੈ, ਮਗਰ ਕੀ ਉਸ ਅਵਸਥਾ 'ਚ ਕਰ ਸਕਦਾ? ਪਹਿਲਾਂ ਤਾਂ ਉਹਨੂੰ ਰਿੜਨਾ ਸਿੱਖਣਾ ਪਊਗਾ, ਫਿਰ ਖੜਾ ਹੋਣਾ, ਫਿਰ ਚੱਲਣਾ, ਫਿਰ ਕਿਤੇ ਦੌੜੂਗਾ। ਹੁਣ ਜਦੋਂ ਖੜਾ ਹੁੰਦਾ ਕਈ ਵਾਰੀ ਗਿਰਦਾ, ਜੇ ਹਿੰਮਤ ਛੱਡ ਕੇ ਉਹ ਬਹਿ ਜੇ ਤਾਂ ਕਦੇ ਵੀ ਤੁਰ ਨਹੀਂ ਪਾਊਗਾ, ਮਗਰ ਉਹ ਸਿੱਖਦਾ ਹੈ ਹਰੇਕ ਚੀਜ਼ ਤੋਂ। ਮੈਂ ਕਿਉਂ ਡਿੱਗਿਆ ਸੀ? ਉਸੇ ਤਰ੍ਹਾਂ ਆਪਾਂ ਜ਼ਿੰਦਗੀ ਤੋਂ ਸਿੱਖਣਾ ਬੇਟਾ, ਹਿੰਮਤ ਨਹੀਂ ਛੱਡਣੀ।
ਤੇ ਨਾਮਦਾਨ ਦੀ ਬਖਸ਼ਿਸ਼ ਮੈਨੂੰ ਤੇ ਭਾ ਨੂੰ ਕਰਿਓ। ਜੋ ਕੁਛ ਦਿੱਤਾ ਉਹਦੇ ਲਈ ਥੈਂਕਸ, ਜੋ ਕੁਛ ਨਹੀਂ ਦਿੱਤਾ ਉਹਦੇ ਲਈ ਜ਼ਿਆਦਾ ਥੈਂਕਸ। ਹੁਣ ਗੁੱਸੇ ਨਹੀਂ ਨਾ ਕਰਾਂਗੀ? ਨਹੀਂ, ਹੁਣ ਨਹੀਂ ਕਰਨਾ, ਹੈ ਹੁਣ ਨਹੀਂ ਕਰਨਾ। ਹਾਂ, ਬਸ ਮਾਂ-ਬਾਪ ਦਾ ਸ਼ੁਕਰ ਕਰਨਾ ਆਪਾਂ, ਓਕੇ। ਠੀਕ ਹੈ। ਬਾਬਾ ਜੀ ਸ਼ੁਕਰੀਆ ਤੁਹਾਡਾ। ਬਾਬਾ ਜੀ ਅਸੀਂ ਆਮ ਤੌਰ ਤੇ ਗੱਲ ਸੁਣਦੇ ਹਾਂ ਜੇ ਸੇਵਾ ਦੌਰਾਨ ਕਿਸ ਨੂੰ ਕੋਈ ਚੋਟ ਜਾਂ ਮਿਸਹੈਪਨਿੰਗ ਹੁੰਦੀ ਹੈ ਕਿ ਕਰਮ ਕੱਟੇਗਾ, ਕਿ ਬਾਬਾ ਜੀ ਇਦਾਂ ਹੁੰਦਾ ਹੈ? ਜੈਸੀ ਕਰਨੀ ਵੈਸੀ ਭਰਨੀ। ਹੁਣ ਮੈਂ ਕਹਾਂ ਜੀ ਮੇਰੇ ਕਰਮ ਖਤਮ ਕਰਨ ਵਾਸਤੇ ਮੈਂ ਟਰੱਕ ਦੇ ਅੱਗੇ ਜਾ ਕੇ ਖੜਾ ਹੋ ਜਾਣਾ, ਚਲੋ ਜੀ ਟਰੱਕ ਵੱਜਿਆ ਤਾਂ ਕਰਮ ਖਤਮ ਹੋ ਗਏ, ਮੈਂ ਤਾਂ ਸੇਵਾ ਵਿੱਚ ਆਇਆ ਸੀ। ਐਂ ਕਰਮ ਖਤਮ ਹੋ ਜਾਣਗੇ? ਤੁਸੀਂ ਪੁੱਠੇ ਕੰਮ ਕਰੋਗੇ ਜੀ, ਸੇਵਾ 'ਚ ਆਏ ਹੈ, ਟਰਾਲੀ ਦੇ ਉੱਤੇ ਨੱਚ ਰਹੇ ਸੀ, ਡਿੱਗ ਗਿਆ ਤਾਂ ਚਲੋ ਕਰਮ ਖਤਮ ਹੋ ਗਏ। ਹੋ ਸਕਦਾ? ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਠੀਕ ਹੈ ਨਾ ਬੇਟਾ। ਕਰਮਾਂ ਦਾ ਹਿਸਾਬ ਕਿਤਾਬ ਹਰੇਕ ਨੇ ਦੇਣਾ ਹੈਗਾ, ਕਰਮ ਤੋਂ ਨਹੀਂ ਆਪਾਂ ਬਚ ਸਕਦੇ। ਮੇਰ ਕਰਨਾ ਬਾਬਾ ਜੀ। ਬਾਬਾ ਜੀ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ, ਇੱਧਰ ਉੱਧਰ ਭੱਜਦਾ ਰਹਿੰਦਾ। ਕਿੱਧਰ ਕੁੱਧਰ? ਹਾਂ, ਮਨ ਇਕਾਗਾ ਨਹੀਂ ਹੁੰਦਾ। ਹੈ ਨਹੀਂ ਲੱਗਦਾ ਕਿਹਦੇ ਵਿੱਚ ਹੈ ਪਹਿਲਾਂ ਇਹ ਦੱਸ, ਤਾਂ ਹੀ ਮੈਂ ਹੱਲ ਦੱਸੂਗਾ। ਹੁਣ ਇਹ ਤਾਂ ਆਪਾਂ ਨੂੰ ਪਤਾ ਲੱਗ ਗਿਆ ਕਿ ਜੀ ਪੜ੍ਹਾਈ ਵਿੱਚ ਨਹੀਂ ਲੱਗਦਾ, ਠੀਕ ਹੈ। ਹੁਣ ਲੱਗਦਾ ਕਿੱਧਰ ਹੈ? ਨਹੀਂ ਬਾਬਾ ਜੀ, ਜਦੋਂ ਕੁਛ ਪੜ੍ਹਾਈ ਕਰਨੀ ਹੋਵੇ ਕਿਤੇ ਹੋਰ, ਜਦੋਂ ਕੋਈ ਹੋਰ ਕੰਮ ਪੜ੍ਹਾਈ ਦਾ ਆ ਜਾਂਦਾ ਵਿੱਚ। ਹੈ ਬੇਟਾ, ਜੇ ਆਪਾਂ ਪੜ੍ਹਾਈ ਨਹੀਂ ਕਰਾਂਗੇ ਪੈਰਾਂ ਉੱਤੇ ਕਿਵੇਂ ਖੜੇ ਹੋਵਾਂਗੇ? ਸਾਰੀ ਉਮਰ ਮੁਹਤਾਜ ਹੋ ਕੇ ਗੁਜ਼ਾਰਨਾ ਬੇਟਾ। ਹੁਣ ਬਿਹਤਰ ਇਹੀ ਹੈ ਕਿ ਹੁਣ ਥੋੜ੍ਹੀ ਜਿਹੀ ਕੁਰਬਾਨੀ ਦੇ ਕੇ ਆਪਾਂ ਸਦਾ ਵਾਸਤੇ ਮੌਜ ਕਰੀਏ, ਬਜਾਏ ਇਹਦੇ ਕਿ ਹੁਣ ਮੌਜ ਮੇਲਾ ਕਰਕੇ ਸਦਾ ਵਾਸਤੇ ਮੁਹਤਾਜ ਹੋ ਕੇ ਰਹੀਏ ਬੇਟਾ। ਇਹ ਚੀਜ਼ਾਂ ਤਾਂ ਇੱਥੇ ਹੀ ਰਹਿਣਗੀਆਂ, ਇਹ ਕਿਤੇ ਜਾਂਦੀਆਂ ਤਾਂ ਨਹੀਂ। ਇਹ ਜਿਹੜਾ ਮੌਜ ਮੇਲਾ ਹੈਗਾ ਇਹਨਾਂ ਨੇ ਕਿਤੇ ਨਹੀਂ ਜਾਣਾ। ਬਟ ਬੇਟਾ ਹਰੇਕ ਚੀਜ਼ ਦਾ ਵਕਤ ਹੁੰਦਾ ਹੈ ਨਾ, ਵਕਤ ਦੇ ਨਾਲ ਚੱਲੋ। ਆਪਾਂ ਜਲਦਬਾਜ਼ੀ ਕਰਦੇ ਹਾਂ, ਆਪਾਂ ਵੱਡਿਆਂ ਨੂੰ ਦੇਖਦੇ ਹਾਂ, ਅਸੀਂ ਸੋਚਦੇ ਹਾਂ ਸਾਨੂੰ ਵੀ ਕਰਨਾ ਚਾਹੀਦਾ ਹੈਗਾ। ਮਗਰ ਇਹ ਉਮਰ ਹੈਗੀ ਪੜ੍ਹਾਈ ਦੀ, ਠੀਕ ਹੈ ਨਾ। ਇਸ ਉਮਰ 'ਚ ਪੜ੍ਹਾਈ ਕਰੋ। ਜੇ ਪੜ੍ਹਾਈ ਕਰਾਂਗੇ, ਪੈਰਾਂ ਦੇ ਉੱਤੇ ਖੜੇ ਹੋਵਾਂਗੇ, ਬਥੇਰਾ ਵਕਤ ਪਿਆ ਮੌਜ ਮੇਲਾ ਕਰਨ ਵਾਸਤੇ। ਬਾਬਾ ਜੀ ਇੰਨੀ ਸ਼ਕਤੀ ਬਖਸ਼ਣਾ ਕਿ ਜਿਹੜੀ ਮਾਜੀ ਮੋਰੇ ਆ ਜਾਵੇ ਪ੍ਰੋਬਲਮ, ਉਹਨੂੰ ਸਾਹਮਣਾ ਕਰ ਸਕਾਂ। ਬਾਬਾ ਜੀ ਮੈਂ ਹੋਟਲ ਮੈਨੇਜਮੈਂਟ ਕਰ ਰਹੀ ਹਾਂ ਅਤੇ ਉਹਦੇ ਵਿੱਚ ਕੁਕਿੰਗ ਆਉਂਦਾ ਸਬਜੈਕਟ, ਅਤੇ ਮੰਮਾ ਨੇ ਕਹਿੰਦੇ ਆ ਕਿ ਜਦੋਂ ਤੂੰ ਕੁਛ ਵੀ ਬਣਾਉਂਦੀ ਆ ਤੈਨੂੰ ਪਾਪ ਲੱਗੂਗਾ। ਮੰਮਾ ਠੀਕ ਕਹਿੰਦੀ ਹੈ। ਫਿਰ ਮੈਂ ਖਾਂਦੀ ਤਾਂ ਨਹੀਂ। ਬੇਟਾ ਦੇਖੋ, ਇੱਕ ਚੇਨ ਹੈ, ਆਪਾਂ ਚੇਨ ਦਾ ਹਿੱਸਾ ਹੈ, ਠੀਕ ਹੈ ਨਾ। ਹੁਣ ਜੇ ਚੇਨ ਦੇ ਹਿੱਸੇ ਬਣਾਂਗੇ, ਆਪਾਂ ਬਣਾਵਾਂਗੇ ਤਾਂ ਹੀ ਕੋਈ ਖਾਊਗਾ। ਆਪਾਂ ਸਾਡੇ ਬਣਾਉਣ ਵਾਸਤੇ ਤਾਂ ਹੀ ਕੋਈ ਮਾਰੂਗਾ ਬੇਟਾ। ਸੋ ਮੈਂ ਨਹੀਂ ਕਹਿੰਦਾ ਕਿ ਤੁਸੀਂ ਕੁਕਿੰਗ ਕਲਾਸਿਸ ਨਾ ਲਓ, ਮਗਰ ਸੋਚ ਸਮਝ ਕੇ ਬੇਟਾ, ਸੋਚ ਸਮਝ ਕੇ। ਬਾਬਾ ਜੀ ਮੇਰੇ ਤਾਂ ਗਲਤੀਆਂ ਬਹੁਤ ਹੁੰਦੀਆਂ ਨੇ। ਹੁਣ ਕੀ ਕਰੀਏ ਗਲਤੀਆਂ ਦਾ ਫਿਰ ਬੇਟਾ? ਹਮੇਸ਼ਾ ਸੋਚਦੇ ਕੋਈ ਗਲਤੀ ਨਾ ਕਰਾਂ, ਫਿਰ ਵੀ ਹੋ ਜਾਂਦੀਆਂ ਨੇ। ਨਹੀਂ ਬਟ ਬੇਟਾ ਮਾਲਿਕ ਨੇ ਆਪਾਂ ਨੂੰ ਵਿਵੇਕ ਦਿੱਤਾ, ਵਿਵੇਕ ਇਸਤੇਮਾਲ ਤਾਂ ਕਰਨਾ ਚਾਹੀਦਾ। ਉਹਦਾ ਬੋਝ ਕਿਹਨੂੰ ਚੁੱਕਣਾ ਪਊਗਾ? ਦੇਖੋ ਜੇ ਇਨਸਾਨ ਗਲਤੀ ਕਰੂਗਾ, ਬੋਝ ਤਾਂ ਉਹਨੂੰ ਚੁੱਕਣਾ ਪਊਗਾ ਨਾ। ਹੁਣ ਜਦੋਂ ਆਪਾਂ ਜਲਦਬਾਜ਼ੀ ਕਰਦੇ ਹਾਂ, ਭੁੱਲ ਜਾਂਦੇ ਹਾਂ ਕਿ ਇਹਦਾ ਹਿਸਾਬ ਕਿਤਾਬ ਮੈਨੂੰ ਦੇਣਾ ਪਊਗਾ, ਕਿਸੇ ਹੋਰ ਨੇ ਤਾਂ ਲੈਣਾ ਨਹੀਂ ਬੇਟਾ। ਕਰਮ ਆਪਣੇ ਕੋਈ ਚੁੱਕ ਨਹੀਂ ਸਕਦਾ। ਸੋ ਆਪਣੇ ਵਾਸਤੇ ਬਿਹਤਰ ਨਹੀਂ, ਬਜਾਏ ਦੇ ਕਿ ਜੀ ਆਪਾਂ 5-6 ਮਿੰਟ ਦੀ ਖੁਸ਼ੀ ਵਾਸਤੇ ਅੱਗੇ ਜਾ ਕੇ ਮਹੀਨੋਂ ਮਹੀਨੇ ਸਾਨੂੰ ਪਛਤਾਵਾ ਦੇਣਾ ਪੜੇ, ਕਿ ਪਹਿਲਾਂ ਹੀ ਥੋੜ੍ਹਾ ਜਿਹਾ ਸੋਚ ਸਮਝ ਕੇ ਕਦਮ ਚੁੱਕੀਏ ਬੇਟਾ। ਨਾਮਦਾਨ ਦੀ ਬਖਸ਼ਿਸ਼ ਕਰਨਾ ਅਤੇ ਸਾਰਿਆਂ 'ਤੇ ਮਿਹਰ ਭਰੇ ਹੱਥ ਰੱਖਣਾ। ਬਾਬਾ ਜੀ ਤੁਸੀਂ ਅਕਸਰ ਹੀ ਕਹਿੰਦੇ ਹੋ ਕਿ ਚੱਲਦੇ ਪਾਣੀ 'ਚ ਤਸਵੀਰ ਨਹੀਂ ਦਿਖਦੀ, ਰੁਕੇ ਹੋਏ ਪਾਣੀ 'ਚ ਤਸਵੀਰ ਦਿਖਦੀ ਹੈ। ਕਿ ਇਸ ਦਾ ਮਤਲਬ ਚੱਲਦੇ ਫਿਰਦੇ ਕੀਤਾ ਗਿਆ ਸਿਮਰਨ ਬਿਲਕੁਲ ਵੀ ਕਾਊਂਟ ਨਹੀਂ ਹੁੰਦਾ? ਬੇਟਾ ਦੇਖੋ, ਜਿਹੜਾ ਚੱਲਦਾ ਫਿਰਦਾ ਸਿਮਰਨ ਹੈ ਨਾ, ਉਹ ਸਿਰਫ ਆਦਤ ਬਣਾਉਣ ਵਾਸਤੇ ਹੈ ਕਿ ਸਾਡੇ ਮਨ ਵਿੱਚ ਇਹੋ ਜਿਹਾ ਪ੍ਰਭਾਵ ਪੈ ਜੇ ਕਿ ਆਪਣੇ ਆਪ ਉਹ ਸਿਮਰਨ ਚੱਲਣਾ ਸ਼ੁਰੂ ਹੋ ਜਾਏ। ਹੁਣ ਜਿਵੇਂ ਆਪਾਂ ਛੋਟੇ ਹੁੰਦੇ ਸੀ ਨਾ, ਹੁਣ ਤਾਂ ਨਹੀਂ ਕਰਦੇ। ਉਹ ਜਦੋਂ ਸਕੂਲ ਵਿੱਚ ਜਾਂਦੇ ਹੁੰਦੇ ਸੀ, ਬਜ਼ੁਰਗ ਤਾਂ ਜਾਣਦੇ ਹੋਣਗੇ, ਉਹ ਸ਼ੁਰੂ ਵਿੱਚ ਨਾ ਜਿਹੜਾ ਮਾਸਟਰ ਸੀ ਉਹ ਪੜ੍ਹਾਉਂਦਾ ਘੱਟ ਸੀ,
ਉਹ ਜਿਵੇਂ ਪਹਾੜੇ ਸੀਗੇ, ਉਹ ਸਾਰਾ ਦਿਨ 2 ਦੂਣੀ 4, 4 ਦੂਣੀ 8, ਸਾਰਾ ਦਿਨ ਹੀ ਉਹ ਰੱਟਦੇ ਰਹਿੰਦੇ ਸੀ। ਠੀਕ ਹੈ, ਹੁਣ ਉਦੋਂ ਸਮਝ ਆਉਂਦੀ ਸੀ ਕਿ ਇਹ ਕੀ ਕਰਦਾ ਪਿਆ ਹੈਗਾ, ਮਗਰ ਉਹ ਇੰਨਾ ਯਾਦ ਹੋ ਗਿਆ ਕਿ ਜਦੋਂ ਮੈਥਮੈਟਿਕਸ ਕਰਨਾ ਉਹ 2 ਮਿੰਟਾਂ 'ਚ ਹੋ ਜਾਣਾ ਸੀ। ਉਸੇ ਤਰ੍ਹਾਂ ਬੇਟਾ ਜੇ ਸਾਰਾ ਦਿਨ ਸਿਮਰਨ ਕਰਾਂਗੇ, ਭਜਨ ਸਿਮਰਨ ਤੇ ਬੈਠਾਂਗੇ ਨਾ, ਉਹ ਧਿਆਨ ਇਕਾਗਰ ਕਰਨਾ ਬੜਾ ਆਸਾਨ ਹੋ ਜਾਂਦਾ ਹੈਗਾ। ਤੁਸੀਂ ਗਿਣਤੀਆਂ 'ਚ ਪੈ ਜਾਂਦੇ ਹੋ ਬੇਟਾ, ਗਿਣਤੀ ਵਿੱਚ ਨਾ। ਬਾਬਾ ਜੀ ਸੁਪਨੇ 'ਚ ਵੀ ਕਰਮ ਕੱਟੇ ਜਾਂਦੇ ਆ? ਆਪਣੀ ਮੌਜ ਵਿੱਚ ਉਹ ਸਾਰਾ ਕੁਝ ਕਰ ਸਕਦਾ ਬੇਟਾ। ਸਾਨੂੰ ਇਹਦੇ ਤੇ ਜ਼ਿਆਦਾ ਧਿਆਨ ਨਹੀਂ ਦੇਣਾ ਚਾਹੀਦਾ, ਮਗਰ ਕਈ ਵਾਰੀ ਜੇ ਕਿਸੇ ਦਾ ਕਰਮ ਕੋਈ ਜ਼ਿਆਦਾ ਭਾਰੀ ਹੋਵੇ ਨਾ, ਮਾਲਿਕ ਨੇ ਉਹਨੂੰ ਹਲਕਾ ਕਰਨਾ ਹੋਵੇ, ਉਹ ਕਰ ਸਕਦਾ ਹੈ। ਮਗਰ ਸਾਨੂੰ ਨਹੀਂ ਪਤਾ ਕਿ ਕਿਵੇਂ ਕਰਦਾ ਔਰ ਕਿਹੜਾ ਕਰਮ ਕੱਟ ਰਿਹਾ। ਸੋ ਇਸ ਕਰਕੇ ਅਸੀਂ ਕਾਹਨੂੰ ਇਹਦੀ ਗਿਣਤੀ 'ਚ ਪੈਂਦੇ ਹਾਂ। ਬਾਬਾ ਜੀ ਭਜਨ ਸਿਮਰਨ ਦਾ ਬਲ ਬਖਸ਼ਣਾ ਹੁਣ ਸੰਭਾਲਣਾ। ਬਾਬਾ ਜੀ ਜਦੋਂ ਆਪਾਂ ਕਿਸੇ ਨਾਲ ਕੋਈ ਰਿਸ਼ਤਾ ਦਿਲੋਂ ਨਿਭਾਉਂਦੇ ਹਾਂ, ਪਰ ਜਦੋਂ ਸਾਨੂੰ ਪਤਾ ਲੱਗਦਾ ਹੈ ਵੀ ਉਹ ਬੰਦਾ ਦਿਲ ਦੇ ਬਜਾਏ ਦਿਮਾਗ ਨਾਲ ਰਿਸ਼ਤਾ ਨਿਭਾ ਰਿਹਾ, ਤਾਂ ਫਿਰ ਆਪਾਂ ਨੂੰ ਉਦੋਂ ਕੀ ਕਰਨਾ ਚਾਹੀਦਾ ਹੈ? ਨਹੀਂ ਬੇਟਾ, ਸਾਡਾ ਦੇਖੋ, ਜੋ ਸਾਡੀ ਕਰਨੀ ਹੈ, ਦੂਜੇ ਦਾ ਉਹਦੇ ਉੱਤੇ ਅਸਰ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਾਂ ਤਾਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੈ ਨਾ। ਸਾਡੇ ਜੋ ਕਰਮ ਹੈਗੇ ਹੈ ਉਹਨਾਂ ਨਾਲ ਜ਼ਿੰਮੇਵਾਰੀਆਂ, ਅਸੀਂ ਉਹ ਜ਼ਿੰਮੇਵਾਰੀ ਨਿਭਾਉਣੀ ਹੈ। ਹੁਣ ਜੇ ਆਪਾਂ ਹਰੇਕ ਨੂੰ ਦੇਖਦੇ ਰਵਾਂਗੇ, ਹਰੇਕ ਦੀ ਸੋਚ ਤਾਂ ਬਹੁਤ ਅਲੱਗ-ਅਲੱਗ ਹੈ, ਤੇ ਸਾਡੇ ਤੋਂ ਕੋਈ ਰਿਸ਼ਤਾ ਨਹੀਂ ਨਿਭਾਇਆ ਜਾਣਾ। ਆਪਾਂ ਦੁਨੀਆ ਦਾ ਠੇਕਾ ਨਹੀਂ ਲਿੱਤਾ, ਆਪਾਂ ਆਪਣੀ ਕਰਨੀ ਦਾ ਜਵਾਬ ਦੇਣਾ। ਤੁਸੀਂ ਸਹੀ ਕਰੋ, ਬਾਕੀ ਉਹਨੂੰ ਸਲਾਹੁੰਦੇ ਆ, ਨਹੀਂ ਸਲਾਹੁੰਦੇ, ਚੰਗਾ ਲੱਗਦਾ ਨਹੀਂ ਲੱਗਦਾ, ਆਪਾਂ ਕੀ ਲੈਣਾ। ਫਿਰ ਬਾਬਾ ਜੀ ਅਸੀਂ ਆਪਦੀ ਐਕਸਪੈਕਟੇਸ਼ਨਸ ਦਾ ਕੀ ਕਰੀਏ? ਬੇਟਾ ਐਕਸਪੈਕਟੇਸ਼ਨ ਦੇ ਨਾਲ ਹੀ ਦੁੱਖ ਹੁੰਦਾ ਹੈ। ਹੁਣ ਕੀ ਤੁਸੀਂ ਦੂਜਿਆਂ ਦੀ ਐਕਸਪੈਕਟੇਸ਼ਨ ਪੂਰੀ ਕਰ ਸਕਦੇ ਹੋ? 100% ਦੀ ਕਰ ਸਕਦੇ ਹੋ? ਫਿਰ ਜੇ ਤੁਸੀਂ ਨਹੀਂ ਪੂਰੀ ਕਰ ਸਕਦੇ, ਉਹ ਵੀ ਤੁਹਾਡੀ ਨਹੀਂ ਪੂਰੀ ਕਰ ਸਕਦੇ। ਹੁਣ ਅਸੀਂ ਉਮੀਦਾਂ ਇੰਨੀਆਂ ਵਧਾ ਲਈਆਂ, ਇਸੇ ਕਰਕੇ ਦੁੱਖ ਹੁੰਦਾ ਬੇਟਾ। ਮਾਂ-ਬਾਪ ਨੂੰ ਬੱਚਿਆਂ ਤੋਂ ਉਮੀਦ ਹੁੰਦੀ ਹੈ, ਬੱਚਿਆਂ ਨੇ ਮਾਂ-ਬਾਪ ਤੋਂ ਉਮੀਦ ਹੁੰਦੀ ਹੈ। ਉਹ ਉਮੀਦ ਕਦੇ ਪੂਰੀ 100% ਦੀ ਨਹੀਂ ਹੋ ਸਕਦੀ। ਤੇ ਜੇ ਸਾਨੂੰ ਪਹਿਲਾਂ ਤੋਂ ਹੀ ਆਪਾਂ ਮਨ 'ਚ ਸੋਚ ਕੇ ਚੱਲੀਏ ਕਿ ਵੀ ਮੈਂ ਆਪਣੇ ਵੱਲੋਂ ਮਿਹਨਤ ਕਰਨੀ ਹੈ, ਪਤਾ ਨਹੀਂ ਇਹ ਪੂਰੇ ਸਿਰੇ ਲੱਗੂਗੀ ਨਹੀਂ ਲੱਗੂਗੀ। ਜੇ ਉਹ ਕਰਦਾ ਬੜੀ ਖੁਸ਼ੀ ਹੁੰਦੀ ਹੈ, ਨਹੀਂ ਕਰਦਾ ਆਪਾਂ ਨੂੰ ਪਹਿਲਾਂ ਆਪਾਂ ਤੋਂ ਉਮੀਦ ਬਣਾਈ ਨਹੀਂ ਸੀਗੀ। ਔਰ ਬਾਬਾ ਜੀ ਸਾਨੂੰ ਕਦਰ ਕਿਹਨਾਂ ਚੀਜ਼ਾਂ ਦੀ ਕਰਨੀ ਚਾਹੀਦੀ ਹੈ? ਜਿਹੜੀ ਸਾਡੇ ਮਨ ਨੂੰ ਚੰਗੀਆਂ ਲੱਗਦੀ ਹੈ ਉਹਨਾਂ ਦੀ, ਜਾਂ ਫਿਰ ਜਿਹੜੀ ਸਿਰਫ ਉਸ ਮਾਲਿਕ ਦੀ? ਹਾਂ, ਹੋਰ ਨਹੀਂ। ਆ ਮਨ ਦੇ ਪਿੱਛੇ, ਬੇਟਾ ਮਨ ਨੂੰ ਤਾਂ ਕਾਬੂ ਕਰਨਾ ਹੈ, ਤੁਸੀਂ ਫਿਰ ਮਨ ਦੇ ਪਿੱਛੇ ਲੱਗ ਜਾਂਦੇ ਹੋ ਕਿ ਮਨ ਨੂੰ ਜੋ ਚੰਗਾ ਲੱਗਦਾ। ਬਾਕੀ ਬਾਬਾ ਜੀ ਥੈਂਕ ਯੂ ਸੋ ਮਚ, ਤੁਸੀਂ ਅੱਜ ਇਹ ਮੌਕਾ ਦਿੱਤਾ ਮੈਨੂੰ। ਸਭ ਤੋਂ ਬੈਸਟ ਡੇ ਹੈ ਮੇਰੇ ਅੱਜ। ਥੈਂਕ ਯੂ ਸੋ ਮਚ। ਭਾਜੀ ਤੁਸੀਂ ਸਤਸੰਗ ਦੇ ਵਿੱਚ ਫਰਮਾਉਂਦੇ ਹੋ ਕਿ ਇਨਸਾਨ ਬੜਾ ਕਮਜ਼ੋਰ ਹੈ, ਇਨਸਾਨ ਦੀ ਕੋਈ ਤਾਕਤ ਨਹੀਂ ਕਿ ਕੁਝ ਕਰ ਸਕੇ। ਪਰ ਬਾਬਾ ਜੀ ਜਦੋਂ ਭਜਨ ਬੰਦਗੀ ਦੇ ਵਿੱਚ ਲੱਗਦੇ ਹਾਂ, ਜਿਉਂ ਸਮਾਂ ਵੱਧਦਾ ਜਾਂਦਾ ਹੈ, ਮਿਹਨਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਮਨ ਦੇ ਜੋ ਪ੍ਰਹਾਰ, ਕਾਮ, ਕ੍ਰੋਧ, ਮੋਹ, ਹੰਕਾਰ, ਉਹਨਾਂ ਵੱਲ ਧਿਆਨ ਬਹੁਤ ਜ਼ਿਆਦਾ ਜਾਂਦਾ ਆ। ਪਰ ਬਹੁਤ ਕੋਸ਼ਿਸ਼ ਕਰੀਦੀ ਆ ਮੋੜ ਕੇ ਲਿਆਉਣ ਦੀ, ਪਰ ਬਾਬਾ ਜੀ ਬਸ ਨਹੀਂ ਚੱਲਦਾ, ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਬਾਬਾ ਜੀ ਕੀ ਕਰੀਏ? ਬੇਟਾ ਦੇਖੋ, ਜਦੋਂ ਗੱਡੀ ਨੇ ਇੱਕ ਰਫ਼ਤਾਰ ਚੁੱਕ ਲਈ ਨਾ, ਤਾਂ ਆਪਾਂ ਸੋਚਦੇ ਹਾਂ ਕਿ ਨਹੀਂ ਇਹ ਤਾਂ ਗਲਤ ਰਸਤੇ ਤੇ ਆ ਗਿਆ, ਆਪਾਂ ਵਾਪਸ ਜਾਣਾ ਹੈ। ਪਹਿਲਾਂ ਇੱਕਦਮ ਨਹੀਂ ਆਪਾਂ ਮੋੜ ਸਕਦੇ, ਇੱਕਦਮ ਗੱਡੀ ਨੂੰ ਮੋੜਾਂਗੇ ਤਾਂ ਗੱਡੀ ਉਲਟ ਜੂਗੀ। ਇਸ ਕਰਕੇ ਉਸ ਰਫ਼ਤਾਰ ਨੂੰ ਪਹਿਲਾਂ ਆਪਾਂ ਹੌਲੀ ਕਰਦੇ ਹਾਂ, ਫਿਰ ਗੱਡੀ ਰੋਕਦੇ ਹਾਂ, ਫਿਰ ਉਹਨੂੰ ਮੋੜਦੇ ਹਾਂ। ਆਪਾਂ ਜਲਦਬਾਜ਼ੀ ਕਰਦੇ ਹਾਂ ਬੇਟਾ, ਠੀਕ ਹੈ। ਇਹ ਜੋ ਵੀ ਪ੍ਰਭਾਵ ਪਏ ਹੋਏ ਹੈ, ਇਹ ਨਿਚਲੀ ਦੁਨੀਆ ਦੇ ਪ੍ਰਭਾਵ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਹੁਣ ਮਾਲਿਕ ਨੇ ਆਪਾਂ ਨੂੰ ਮੌਕਾ ਦਿੱਤਾ, ਨਾਲ ਮਾਲਿਕ ਨੇ ਵਿਵੇਕ ਦਿੱਤਾ ਸਮਝਣ ਵਾਸਤੇ ਕਿ ਸਹੀ ਕੀ ਹੈ, ਗਲਤ ਕੀ ਹੈ। ਜਾਨਵਰਾਂ ਨੂੰ ਨਹੀਂ ਪਤਾ, ਉਹਨਾਂ ਕੋਲੇ ਵਿਵੇਕ ਦੀ ਤਾਕਤ ਹੈ ਨਹੀਂ, ਸਾਨੂੰ ਵਿਵੇਕ ਦੀ ਤਾਕਤ ਹੈ। ਹੁਣ ਜਿਵੇਂ ਜਿਵੇਂ ਵਿਵੇਕ ਨੂੰ ਇਸਤੇਮਾਲ ਕਰਾਂਗੇ, ਮੈਂ ਨਹੀਂ ਕਹਿੰਦਾ ਕਿ ਇੱਕ ਦਿਨ 'ਚ ਕੋਈ ਬਦਲ ਜੂਗਾ। ਮੈਂ ਨਹੀਂ ਸਮਝਦਾ ਕਿ ਕੋਈ ਆ ਕੇ ਨਾਮ ਲੈ ਕੇ ਗਿਆ ਤਾਂ ਅਗਲੇ ਦਿਨ ਸੰਤ ਮਹਾਤਮਾ ਬਣ ਗਿਆ। ਮਗਰ ਸੋਚਣਾ ਤਾਂ ਚਾਹੀਦਾ ਹੈਗਾ ਕਿ ਮੇਰੇ ਵਾਸਤੇ ਚੰਗਾ ਹੈ ਕਿ ਨਹੀਂ ਚੰਗਾ। ਸੋ ਆਪਾਂ ਪਹਿਲਾਂ ਗੱਡੀ ਨੂੰ ਹੌਲਾ ਕਰਨਾ ਹੈਗਾ, ਇੱਕਦਮ ਨਹੀਂ ਇਨਸਾਨ ਤੋਂ ਬਦਲਿਆ ਜਾਊਗਾ। ਮਗਰ ਆਹਿਸਤਾ ਆਹਿਸਤਾ ਜਿਵੇਂ ਜਿਵੇਂ ਵਿਵੇਕ ਇਸਤੇਮਾਲ ਕਰਾਂਗੇ, ਅਹਿਸਾਸ ਹੋਊਗਾ ਕਿ ਇਹਨਾਂ ਵਿੱਚੋਂ ਸਹੀ ਕੀ ਹੈ, ਗਲਤ ਕੀ ਹੈ। ਮਨ ਦੇ ਉੱਤੇ ਉਹਦਾ ਅਸਰ ਪੈਣਾ ਸ਼ੁਰੂ ਹੋ ਜਾਊਗਾ। ਫਿਰ ਉਸ ਤਰ੍ਹਾਂ ਆਪਾਂ ਗੱਡੀ ਨੂੰ ਰੋਕਾਂਗੇ, ਫਿਰ ਆਪਾਂ ਗੱਡੀ ਨੂੰ ਮੋੜਾਂਗੇ। ਬਾਬਾ ਜੀ ਜਦੋਂ ਭਜਨ ਸਿਮਰਨ, ਬਹੁਤ ਸਾਰਾ ਦਿਨ ਸਿਮਰਨ ਚੱਲਦਾ ਰਹਿੰਦਾ ਆ, ਤੁਹਾਡੀ ਬਹੁਤ ਕਿਰਪਾ, ਪਰ ਜਦੋਂ ਭਜਨ ਤੇ ਬੈਠਦੇ ਬਾਬਾ ਜੀ ਸੱਜੇ ਪਾਸੋਂ ਧੁੰਨ ਦਿੰਦੀ ਹੈ, ਤੇ ਆਪ ਜੀ ਆਖਦੇ ਨੇ ਕਿ ਅਸੀਂ ਪਰਖ ਨਹੀਂ ਕਰਨੀ। ਪਰ ਜਦੋਂ ਨਾਮਦਾਨ ਦੀ ਬਖਸ਼ਿਸ਼ ਕੀਤੀ ਸੀ, ਤੁਸੀਂ ਕਿਹਾ ਸੀ ਕਿ ਜੇਕਰ ਸੱਜੇ ਪਾਸਿਓਂ ਕੁਝ ਵੀ ਹੋਵੇ
ਤਾਂ ਅਸੀਂ ਨੇ ਉੱਠ ਜਾਣਾ ਹੈ ਭਜਨ ਤੋਂ। ਬਾਬਾ ਜੀ ਉਹ ਬਾਰ-ਬਾਰ ਬਹੁਤ ਜ਼ਿਆਦਾ ਸੱਜੇ ਤੁਸੀਂ ਪਾਸੇ ਨਹੀਂ ਬੇਟਾ ਧਿਆਨ ਇੱਥੇ ਰੱਖੋ। ਤੁਸੀਂ ਦੇਖੋ ਜਿਹੜੀ ਧੁਨ ਹੈ ਨਾ ਬੇਟਾ, ਉਹ ਸਾਰੇ ਜਿਸਮ ਵਿੱਚ ਹੈ। ਜਿਸਮ ਦੇ ਕਿਸੇ ਹਿੱਸੇ ਵਿੱਚੋਂ ਜੇ ਮਾਲਕ ਨੇ ਤੁਹਾਨੂੰ ਵਾਪਸ ਬੁਲਾ ਲਈ ਨਾ, ਉਹ ਜਿਸਾ ਖਤਮ ਹੋ ਜਾਊਗਾ, ਤੁਹਾਡਾ ਕੰਮ ਕਰਨਾ ਬੰਦ ਕਰ ਦਊਗਾ। ਆਪਾਂ ਉਹਨੂੰ ਚੈਨਲਾਈਜ਼ ਕਰਨਾ ਹੈ, ਉਹਨੂੰ ਫੋਕਸ ਕਰਨਾ ਹੈ। ਸੋ ਇਸ ਕਰਕੇ ਤੁਸੀਂ ਧਿਆਨ ਇੱਥੇ ਰੱਖੋ ਔਰ ਇੱਥੇ ਸੁਣਨ ਦੀ ਕੋਸ਼ਿਸ਼ ਕਰੋ ਤੁਸੀਂ। ਸ਼ੁਕਰ ਹੈ ਬਾਬਾ ਜੀ, ਸਾਰੇ ਪਰਿਵਾਰ ਨੂੰ ਅੱਜ ਤੁਸੀਂ ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡਾ ਬਹੁਤ ਸ਼ੁਕਰ। ਬੁੱਕ ਪੜ੍ਹੀ ਸੀ ਬਾਬਾ ਜੀ, ਉਹਦੇ ਵਿੱਚ ਲਿਖਿਆ ਸੀ ਕਿ ਹਿੱਲ ਰਹਿਣਾ ਚਾਹੀਦਾ, ਭਜਨ ਸਿਮਰਨ ਦੌਰਾਨ ਹਿੱਲਣਾ ਨਹੀਂ ਚਾਹੀਦਾ। ਬਾਬਾ ਜੀ ਮੇਰੇ ਤੋਂ ਹਿੱਲਿਆ ਜਾਂਦਾ, ਮਤਲਬ ਮੇਰਾ ਪੈਰ ਜਲਦੀ ਸੌ ਜਾਂਦਾ, ਫਿਰ ਬਾਰ-ਬਾਰ ਮੈਨੂੰ ਲੱਤ ਸਿੱਧੀ ਕਰਨੀ ਪੈਂਦੀ ਆ। ਕਰ ਲਓ ਬੇਟਾ, ਪ੍ਰੈਕਟਿਸ ਕਰੀ ਚੱਲੋ। ਜਿੰਨਾ ਬੈਠ ਸਕਦੇ ਹੋ ਨਾ ਉਨਾ ਬੈਠੋ। ਜਦੋਂ ਜ਼ਿਆਦਾ ਤਕਲੀਫ ਹੋਵੇ ਥੋੜੀ ਜਿਹੀ ਹਿਲਜੁਲ ਕਰ ਲਈ, ਉੱਠ ਗਏ, ਮਗਰ ਜਿਵੇਂ ਜਿਵੇਂ ਤੁਹਾਨੂੰ ਪ੍ਰੈਕਟਿਸ ਹੋਗੀ ਬੈਠਣ ਦੀ, ਇੱਕ ਦਿਨ 'ਚ ਨਹੀਂ ਹੁੰਦਾ, ਮਗਰ ਜਿਸ ਚੀਜ਼ ਦੀ ਬੇਟਾ ਪ੍ਰੈਕਟਿਸ ਹੋ ਜਾਊਗੀ ਆਰਾਮ ਦੇ ਨਾਲ ਹੋਣਾ ਸ਼ੁਰੂ ਹੋ ਜਾਊਗਾ। ਬਾਬਾ ਜੀ ਉਤਾਵਲਾਪਨ ਬਹੁਤ ਆਉਂਦਾ ਮਨ 'ਚ, ਸਿਮਰਨ ਬਹੁਤ ਤੇਜ਼ ਮੇਰੇ ਤੋਂ ਫਿਰ ਸਟਾਰਟ ਹੋ ਜਾਂਦਾ। ਹਾਂ ਠੀਕ ਹੈ, ਫਰਕ ਨਹੀਂ ਪੈਂਦਾ, ਮਗਰ ਬੇਟਾ ਜਿਵੇਂ ਜਿਵੇਂ ਮਨ ਸ਼ਾਂਤ ਹੋਊਗਾ ਨਾ, ਸਿਮਰਨ ਆਪਾਂ ਜ਼ਿਆਦਾ ਤੇਜ਼ ਨਹੀਂ ਬੋਲਣਾ, ਜ਼ਿਆਦਾ ਆਹਿਸਤਾ ਨਹੀਂ ਬੋਲਣਾ। ਹੁਣ ਜਿਸ ਲਹਿਜ਼ੇ ਵਿੱਚ ਤੁਸੀਂ ਮੇਰੇ ਨਾਲ ਹੁਣ ਗੱਲ ਕਰ ਰਹੇ ਹੋ ਨਾ, ਉਸੇ ਲਹਿਜ਼ੇ ਵਿੱਚ ਹੋਣਾ ਚਾਹੀਦਾ ਹੈ। ਠੀਕ ਹੈ। ਮਗਰ ਇਹ ਠੀਕ ਹੈ ਤੁਹਾਡੀ ਗੱਲ, ਜਦੋਂ ਫਿਕਰ ਹੁੰਦਾ ਹੈਗਾ ਉਦੋਂ ਕਦੇ ਕਦੇ ਜਲਦੀ ਆਪਾਂ ਕਰਨਾ ਸ਼ੁਰੂ ਕਰ ਦਿੰਦੇ ਹਾਂ, ਮਗਰ ਘਬਰਾਉਣ ਦੀ ਗੱਲ ਨਹੀਂ। ਸੁਣੋ ਬਾਬਾ ਜੀ, ਅੱਜ ਮੈਂ ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ ਜੀ। ਮੈਨੂੰ ਤੁਸੀਂ ਬਹੁਤ ਦੁੱਖਾਂ ਚੋਂ ਲੈ ਕੇ ਆਏ ਹੋ ਕੱਢ ਕੇ ਬਾਬਾ ਜੀ। ਮੈਂ ਉਹਦੇ ਲਾਇਕ ਨਹੀਂ ਸੀ ਹੈਗੀ, ਪਰ ਬਾਬਾ ਜੀ ਜਦੋਂ ਮੈਨੂੰ ਨਾਮਦਾਨ ਦੀ ਬਖਸ਼ਿਸ਼ ਹੋਈ, ਉਦੋਂ ਕੁਛ ਮਹੀਨੇ ਮੇਰਾ ਨਾਮਦਾਨ ਬਹੁਤ ਸਹੀ ਚੱਲਿਆ ਜੀ ਸਿਮਰਨ। ਅਤੇ ਉਸ ਤੋਂ ਬਾਅਦ ਬਾਬਾ ਜੀ ਮੈਨੂੰ ਇਹੋ ਜਿਹੀ ਚੋਟ ਲੱਗ ਗਈ ਕਿ ਮੈਂ ਹਿੱਲ ਗਈ, ਅਤੇ ਮੈਂ ਉਸੇ ਡੇਰੇ 'ਤੇ ਦੁਬਾਰਾ ਆਉਣਾ ਚਾਹੁੰਦੀ ਹਾਂ। ਤੁਹਾਡੇ ਅੰਦਰੋਂ ਦਰਸ਼ਨ ਬਹੁਤ ਵਧੀਆ ਹੁੰਦੇ ਸੀ ਕਿ ਮੈਨੂੰ ਪਤਾ ਨਹੀਂ ਸੀ ਲੱਗਦਾ ਕਿ ਮੈਂ ਕਿੱਥੇ ਫਿਰਦੀ ਹਾਂ, ਕੰਮ ਕਰਦੀ ਹਾਂ ਜਾਂ ਕੀ ਕਰਦੀ ਹਾਂ। ਬੇਟਾ ਮੈਂ ਬੇਨਤੀ ਕੀਤੀ ਨਾ, ਮਾਲਿਕ ਕੋਈ ਚੀਜ਼ ਦੇ ਕੇ ਵਾਪਸ ਨਹੀਂ ਲੈਂਦਾ, ਆਪਣਾ ਧਿਆਨ ਭਟਕ ਜਾਂਦਾ ਹੈ। ਆਪਾਂ ਆਪਣੇ ਦੁੱਖਾਂ ਸੁੱਖਾਂ ਵਿੱਚ ਨਾ ਰੁੱਝ ਜਾਂਦੇ ਹਾਂ। ਸੋ ਆਪਾਂ ਸਿਰਫ ਆਪਣਾ ਧਿਆਨ ਵਾਪਸ ਲਿਆਉਣਾ ਹੈ। ਜੇ ਆਪਾਂ ਧਿਆਨ ਵਾਪਸ ਲਿਆਵਾਂਗੇ, ਉਹੀ ਅਵਸਥਾ ਦੁਬਾਰਾ ਮਿਲ ਜੂਗੀ ਬੇਟਾ। ਬਾਬਾ ਜੀ ਡੈਮ ਪਰ ਹੱਥ ਰੱਖਿਓ, ਦਿਆ ਮਿਹਰ ਬਣਾਈ ਰੱਖਿਓ ਬੱਚਿਆਂ 'ਤੇ। ਬਾਬਾ ਜੀ ਅਸੀਂ ਬਚਪਨ ਤੋਂ ਫੇਲੀਅਰ ਮਿਸਟੇਕਸ ਬਾਰੇ ਪੜ੍ਹਦੇ ਰਹਿੰਦੇ ਹਾਂ, ਅਤੇ ਸਾਨੂੰ ਸਮਝਾਇਆ ਜਾਂਦਾ ਕਿ ਉਹ ਵੀ ਇੱਕ ਲਾਈਫ ਦਾ ਪਾਰਟ ਹੈ, ਅਪ ਐਂਡ ਡਾਊਨ। ਪਰ ਕਈ ਵਾਰੀ ਐਜੂਕੇਸ਼ਨ 'ਚ ਜਾਂ ਫਿਰ ਲਾਈਫ 'ਚ ਕੁਛ ਫੇਲੀਅਰ ਜਾਂ ਕੁਛ ਮਿਸਟੇਕਸ ਇੱਦਾਂ ਦੀਆਂ ਹੁੰਦੀਆਂ ਕਿ ਉਹ ਸਾਨੂੰ ਅੰਦਰੋਂ ਹੀ ਤੋੜ ਦਿੰਦੀਆਂ, ਅਤੇ ਅਸੀਂ ਦੁਬਾਰਾ ਹਿੰਮਤ ਨਹੀਂ ਰਹਿੰਦੀ। ਕਿਉਂ ਬੇਟਾ? ਸਿਰਫ ਤੁਹਾਡੀ ਸੋਚ ਹੈ ਬੇਟਾ। ਹਰੇਕ ਚੀਜ਼ ਬੇਟਾ, ਆਪਾਂ ਜਦੋਂ ਕੋਈ ਆਪਣੇ ਨਾਲ ਵਾਕਿਆ ਹੁੰਦਾ ਹੈ, ਆਪਾਂ ਘਬਰਾ ਵੀ ਸਕਦੇ ਹਾਂ, ਉਸ ਤੋਂ ਸਿੱਖ ਵੀ ਸਕਦੇ ਹਾਂ ਔਰ ਅੱਗੇ ਵਧ ਸਕਦੇ ਹਾਂ ਬੇਟਾ। ਹੁਣ ਬੱਚਾ ਜਦੋਂ ਰਿੜਦਾ ਹੈਗਾ ਜਾਂ ਖੜਾ ਹੁੰਦਾ ਹੈਗਾ, ਡਿੱਗਦਾ ਹੈਗਾ, ਜੇ ਡਰ ਕੇ ਬਹਿ ਜਾਊਗਾ ਤਾਂ ਕਦੇ ਨਹੀਂ ਚੱਲ ਸਕਦਾ। ਜੀ ਬਾਬਾ ਜੀ, ਪਰ ਕਈ ਵਾਰੀ ਸਿੱਖੋ ਬੇਟਾ, ਸਿੱਖੋ। ਹਾਂਜੀ, ਡਰੋ ਨਾ, ਕਦੇ ਵੀ ਡਰਨ ਦੀ ਲੋੜ ਨਹੀਂ ਕਿ ਬੇਟਾ। ਜ਼ਿੰਦਗੀ 'ਚ ਬਥੇਰੀਆਂ ਚੀਜ਼ਾਂ ਹੋਣਗੀਆਂ, ਉਤਾਰ ਚੜਾਵ ਹੋਊਗਾ, ਮਗਰ ਸਿੱਖੋ ਉਸ ਚੀਜ਼ ਤੋਂ। ਪਰ ਬਾਬਾ ਜੀ ਮੇਰਾ ਨੈਕਸਟ ਕੁਐਸਚਨ ਇਹ ਹੈ ਕਿ ਅਸੀਂ ਕਈ ਵਾਰੀ ਕਿਸੇ ਕੰਮ ਤੋਂ ਡਰਦੇ ਹੁੰਦੇ ਹਾਂ, ਕਿਸੇ ਕੰਮ ਤੋਂ ਨਫ਼ਰਤ ਕਰਦੇ ਹਾਂ, ਕਿਸੇ ਬੰਦੇ ਤੋਂ ਨਫ਼ਰਤ ਕਰਦੇ ਹਾਂ, ਅਤੇ ਸਾਨੂੰ ਕਿਸੇ ਨਾ ਕਿਸੇ ਮਜਬੂਰੀ ਨਾਲ ਥੋੜ੍ਹੇ ਟਾਈਮ ਬਾਅਦ ਉਸੇ ਚੀਜ਼ ਨੂੰ ਕਿਉਂ ਫੇਸ ਕਰਨਾ ਪੈਂਦਾ? ਐਵੇਂ ਕਿਉਂ ਹੁੰਦਾ? ਤੁਹਾਡੀ ਨਫ਼ਰਤ ਦੂਰ ਕਰਨ ਵਾਸਤੇ। ਨਫ਼ਰਤ ਤੱਕ ਆਪਾਂ ਨੂੰ ਕਰਨੀ ਨਹੀਂ ਚਾਹੀਦੀ ਬੇਟਾ, ਕਿਸੇ ਵੀ ਚੀਜ਼ ਨਾਲ ਨਹੀਂ। ਤੁਸੀਂ ਜੇ ਤੁਹਾਨੂੰ ਕੋਈ ਚੰਗਾ ਨਹੀਂ ਲੱਗਦਾ, ਨਾ ਵਰਤਾਵ ਕਰੋ, ਨਫ਼ਰਤ ਨਹੀਂ ਕਰਨੀ ਬੇਟਾ। ਪਰਖਾਂ ਵਿੱਚ ਨਹੀਂ ਪੈਣਾ ਕਿਸੇ ਦੇ, ਉਂਗਲੀ ਨਹੀਂ ਆਪਾਂ ਕਿਸੇ ਤੇ ਉਠਾਣੀ। ਜੀ ਬਾਬਾ ਜੀ, ਕਿਉਂਕਿ ਜਿੰਨਾ ਆਪਾਂ ਤੁਸੀਂ ਦੇਖੋਗੇ ਜ਼ਿੰਦਗੀ ਵਿੱਚ, ਜਿੰਨਾ ਕਿਸੇ ਚੀਜ਼ ਤੋਂ ਤੁਸੀਂ ਦੂਰ ਭੱਜਦੇ ਹੋ ਨਾ, ਉਨਾ ਹੀ ਉਹਦਾ ਸਾਹਮਣਾ ਕਰਨਾ ਪੈਂਦਾ ਹੈਗਾ। ਹਾਂਜੀ ਬਾਬਾ ਜੀ। ਸੋ ਇਸ ਕਰਕੇ ਬਿਹਤਰ ਇਹੀ ਹੈ ਕਿ ਆਪਾਂ ਠੀਕ ਹੈ, ਜੋ ਸਾਹਮਣੇ ਆਉਂਦਾ ਹੈਗਾ, ਜੋ ਮਾਲਿਕ ਨੇ ਕਿਸਮਤ 'ਚ ਲਿਖਿਆ, ਸਾਹਮਣਾ ਕਰਾਂਗੇ ਆਪਾਂ। ਹਾਂਜੀ ਬਾਬਾ, ਥੈਂਕ ਯੂ। ਬਾਬਾ ਜੀ ਰਾਜ ਸਵਾਮੀ ਜੀ, ਬਾਬਾ ਜੀ ਨਾਮਦਾਨ ਦੀ ਬਖਸ਼ਿਸ਼ ਜ਼ਰੂਰ ਕਰਨਾ ਜੀ। ਬਾਬਾ ਜੀ ਮੇਰਾ ਪਹਿਲਾ ਕੁਐਸਚਨ ਇਹ ਆ ਕਿ ਜਦ ਮੈਂ ਧਿਆਨ 'ਚ ਬਹਿੰਦਾ ਹਾਂ, ਜੋ ਅੰਦਰੋਂ ਐਕਸਪੀਰੀਅੰਸ ਹੁੰਦਾ ਉਹ ਮੇਰੇ ਕੋਲ ਹਾਜ਼ਮ ਨਹੀਂ ਹੁੰਦਾ, ਬਰਦਾਸ਼ਤ ਨਹੀਂ ਹੁੰਦਾ। ਮਤਲਬ ਮੈਂ ਕਿਸੇ ਨਾਲ ਸ਼ੇਅਰ ਕਰ ਦਿੰਦਾ, ਉਹ ਕਿੱਦਾਂ ਹਜ਼ਮ ਕਰੂੰਗਾ ਮੈਂ, ਦੱਸੋ। ਬੇਟਾ ਦੇਖੋ, ਆਪਾਂ ਰੋਟੀ ਖਾਂਦੇ ਹਾਂ, ਹਜ਼ਮ ਕਰਦੇ ਹਾਂ, ਤਾਂ ਹੀ ਤਾਂ ਤਾਕਤ ਮਿਲਦੀ ਹੈ। ਹੁਣ ਘਰ 'ਚ ਕੋਈ ਕੀਮਤੀ ਚੀਜ਼ ਹੋਵੇ, ਆਪਾਂ ਡੌਂਡੀ ਤਾਂ ਨਹੀਂ ਪਿੱਟਦੇ ਫਿਰਦੇ ਨਾ, ਉਹਨੂੰ ਸੰਭਾਲ ਕੇ ਰੱਖਦੇ ਹਾਂ। ਸੋ ਉਸੇ ਤਰ੍ਹਾਂ ਬੇਟਾ ਭਜਨ ਸਿਮਰਨ ਦੇ ਵਕਤ ਜੋ ਚੀਜ਼ ਹਜ਼ਮ ਕਰਾਂਗੇ, ਉਹਦੇ ਨਾਲ ਹੋਰ ਤਾਕਤ ਵਧੂਗੀ। ਜੇ ਦੂਜਿਆਂ ਨੂੰ ਦੱਸ ਦਿਆਂਗੇ, ਜਦੋਂ ਇਨਸਾਨ ਉਲਟੀ ਕਰਦਾ, ਜਿੰਨਾ ਖਾਧਾ ਉਸ ਤੋਂ ਕਿਤੇ ਜ਼ਿਆਦਾ ਕੱਢ ਦਿੰਦਾ, ਤਾਂ ਆਪਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ ਨਾ। ਬਾਬਾ ਜੀ
The one who taught us, the one who raised us to this level, the one who taught everything, we learned from those. And when the time comes and they fails their word, they don't stand up to their words on, and that just disturb the whole environment of the house, and that so anger. ਪਰਖ ਨਹੀਂ ਕਰੀਦੀ ਹੁੰਦੀ ਬੇਟਾ, ਪਰਖ ਨਹੀਂ ਕਰੀਦੀ ਹੁੰਦੀ। ਆਪਾਂ ਕੀ ਕਿਸੇ ਦਾ 100% ਪੂਰਾ ਕੀਤਾ ਹੈ? ਸੋਚ ਬੇਟਾ, ਉਹਨਾਂ ਦੀਆਂ ਉਮੀਦਾਂ ਆਪਾਂ 100% ਉਤਰੇ ਹਾਂ ਸਾਰਿਆਂ ਦੀਆਂ ਉਮੀਦਾਂ ਦੇ ਉੱਤੇ ਬੇਟਾ। ਜੇ ਆਪਾਂ ਨਹੀਂ ਉਤਰ ਸਕਦੇ, ਆਪਾਂ ਕਿਵੇਂ ਉਮੀਦ ਰੱਖਦੇ ਹਾਂ ਕਿ ਦੂਜੇ ਸਾਡੀਆਂ ਉਮੀਦਾਂ 'ਤੇ ਪੂਰਾ ਉਤਰਨਗੇ ਬੇਟਾ? ਕਦੇ ਜਿੰਨਾ ਕਿਸੇ ਦਾ ਹੁੰਦਾ ਬੇਟਾ, ਕੋਸ਼ਿਸ਼ ਤਾਂ ਸਾਰੇ ਹੀ ਕਰਦੇ ਆ। ਹੁਣ ਆਪਾਂ ਨੂੰ ਕੀ ਪਤਾ ਕਿ ਉਹਨਾਂ ਦੀ ਕੀ ਮਜਬੂਰੀ ਹੈ, ਉਹਨਾਂ ਦੀ ਕੀ ਰੁਕਾਵਟ ਹੈ, ਆਪਾਂ ਨੂੰ ਤਾਂ ਪਤਾ ਨਹੀਂ ਨਾ। ਆਪਾਂ ਦੇਖੋ ਬੇਟਾ, ਕਿਸੇ ਦੀ ਵੀ ਕੀ ਕਹਿੰਦੇ ਆ ਜੋ ਬੋਝ ਹੈ ਉਹਨਾਂ 'ਤੇ ਇਨਸਾਨ ਨੂੰ ਪਤਾ ਨਹੀਂ ਲੱਗ ਸਕਦਾ। ਸੋ ਇਸ ਕਰਕੇ ਆਪਾਂ ਤਾਂ ਅੰਦਾਜ਼ਾ ਹੀ ਲਗਾ ਸਕਦੇ ਹਾਂ। ਆਪਾਂ ਆਪਣੇ ਵੱਲੋਂ ਮਿਹਨਤ ਕਰੀਏ, ਕਿਉਂ ਆਪਾਂ ਦੂਜਿਆਂ ਤੋਂ ਸਹਾਰਾ ਲੈਂਦੇ ਹਾਂ? ਆਪਣੀ ਜ਼ਿੰਦਗੀ ਦਾ ਰੁਖ ਤੁਸੀਂ ਆਪ ਸਾਹਮਣੇ ਰੱਖੋ, ਬਜਾਏ ਦੇ ਕਿ ਆਪਾਂ ਕਹੀਏ ਕਿ ਵੀ ਉਹਨੇ ਆਹ ਕਰਤਾ, ਉਹਨੇ ਆਹ ਕਰਤਾ। ਐਂ ਗਿਲੇ ਸ਼ਿਕਵਿਆਂ 'ਚ ਬੇਟਾ ਬਹੁਤ ਜ਼ਿੰਦਗੀ 'ਚ ਬਹੁਤ ਛੋਟੀ ਹੈ, ਗਿਲੇ ਸ਼ਿਕਵਿਆਂ ਵਿੱਚ ਗੁਜ਼ਰ ਜੂਗੀ। ਪੋਜ਼ਿਟਿਵ ਰਹੋ, ਅੱਗੇ ਦੇਖੋ, ਪਿੱਛੇ ਮੁੜ ਕੇ ਨਾ ਦੇਖੋ। Baba, we have to live with them. So they create the environment. We have to live in that. अगर माहौल ਕੋਈ ਇਨਵਾਇਰਮੈਂਟ ਮਾੜਾ ਨਹੀਂ ਹੁੰਦਾ ਬੇਟਾ, ਕੋਈ ਨਹੀਂ। ਮਾੜਾ ਚੰਗਾ ਆਪਾਂ ਪੜ੍ਹਾਉਂਦੇ, ਕੋਈ ਇਨਵਾਇਰਮੈਂਟ ਮਾੜਾ ਨਹੀਂ ਗਾ, ਸਾਰਾ ਹੀ ਚੰਗਾ। ਠੀਕ ਹੈ ਨਾ? ਇਹ ਇਨਸਾਨ ਦੀ ਫਿਤਰਤ ਹੈ ਕਿ ਆਹ ਮੇਰੇ ਵਾਸਤੇ ਚੰਗਾ, ਮੇਰੇ ਵਾਸਤੇ ਮਾੜਾ। ਜੋ ਮਾਲਿਕ ਨੇ ਬਣਾਇਆ ਉਹ ਮਾੜਾ ਨਹੀਂ ਹੋ ਸਕਦਾ। ਇਹ ਸਾਡੀ ਸੋਚ ਨੇ ਜਾਂ ਸਾਡੀ ਚਾਹਤ ਨੇ ਉਹਨੂੰ ਚੰਗਾ ਬੁਰਾ ਬਣਾ ਦਿੰਦਾ ਬੇਟਾ। ਇਸ ਕਰਕੇ ਹਿੰਮਤ ਰੱਖੀਏ, ਵਿਸ਼ਵਾਸ ਰੱਖੀਏ, ਉਹਦੇ ਭਾਣੇ ਵਿੱਚ ਰਹੀਏ, ਆਪਣੇ ਆਪ ਬਖਸ਼ਿਸ਼ ਕਰੂਗਾ। ਬਾਬਾ ਜੀ, ਜਦੋਂ ਗੱਲ ਆਉਂਦੀ ਹੈ ਸਰੈਂਡਰ ਦੀ, ਤੁਸੀਂ ਸਬਮਿਸ਼ਨ ਦੀ ਗੱਲ ਆਉਂਦੀ ਹੈ, ਤਾਂ ਬੰਦਾ ਕਿਤੇ ਨਾ ਕਿਤੇ ਆ ਕੇ ਆਪਾਂ ਨੂੰ ਸਰੈਂਡਰ ਕਰ ਦਿੰਦਾ ਹੈ। ਬਟ ਜਦੋਂ ਆਪਾਂ ਡਿਸੀਜ਼ਨ ਲੈਣਾ ਹੁੰਦਾ ਹੈ ਕਿ ਕਰਨਾ ਜਾਂ ਨਹੀਂ ਕਰਨਾ ਹੈ, ਹਾਂ ਜਾਂ ਨਾ ਹੈ, ਜਾਂ ਫਿਰ ਕਿਸ ਰਾਸਤੇ ਜਾਣਾ ਚਾਹੀਦਾ ਹੈ, ਤਾਂ ਉੱਥੇ ਬਹੁਤ ਔਕੜ ਆਉਂਦੀ ਹੈ ਕਿ ਕਿਵੇਂ। ਸਰੈਂਡਰ ਤਾਂ ਬਹੁਤ ਉੱਚੀ ਅਵਸਥਾ ਹੈ, ਐ ਨਹੀਂ ਸਰੈਂਡਰ ਹੁੰਦੀ ਜਿਵੇਂ ਆਪਾਂ ਸਮਝਦੇ ਹਾਂ। ਆਪਾਂ ਠੀਕ ਹੈ ਕਿਸੇ ਦੀ ਗੱਲ ਮੰਨ ਲਈ, ਕਹਿਦਾ ਜੀ ਚਲੋ ਮੈਂ ਤੇਰੇ ਅੱਗੇ ਸਰੈਂਡਰ ਕਰਤਾ, ਇਹ ਸਰੈਂਡਰ ਨਹੀਂ ਹੁੰਦਾ। ਸਰੈਂਡਰ ਤਾਂ ਬਹੁਤ ਉੱਚੀ ਅਵਸਥਾ ਹੈ ਬੇਟਾ। ਹਾਂਜੀ ਬਾਬਾ ਜੀ। ਸੋ ਇਸ ਕਰਕੇ ਇੱਕ ਦੂਜੇ ਦੀਆਂ ਗੱਲਾਂ ਮੰਨ ਲੈਣੀਆਂ ਜਾਂ ਤੁਸੀਂ ਪਿੱਛੇ ਹਟ ਜਾਣਾ, ਉਹਦੀ ਮਨਮਰਜ਼ੀ ਹੋ ਜਾਣੀ, ਇਹ ਕੋਈ ਸਰੈਂਡਰ ਨਹੀਂ ਗਾ। ਸੋ ਐ ਨਾ ਸੋਚੋ ਬੇਟਾ, ਜ਼ਿੰਦਗੀ ਬਹੁਤ ਲੰਬੀ ਹੈ, ਖੁਸ਼ ਰਹੋ, ਬਜਾਏ ਛੋਟੀਆਂ ਛੋਟੀਆਂ ਚੀਜ਼ਾਂ ਲੈ ਕੇ ਆਪਾਂ ਸੋਚਣਾ ਸ਼ੁਰੂ ਕਰ ਦਈਏ। ਜੀ ਬਾਬਾ ਜੀ, ਪਰ ਡਿਸੀਜ਼ਨ ਕਿਵੇਂ ਲਿੱਤਾ ਜਾ ਸਕੇ ਕਿ ਹਾਂ ਤੁਸੀਂ ਆਪਣੇ ਵਾਸਤੇ ਸੋਚੋ ਕਿ ਮੇਰੇ ਵਾਸਤੇ ਕੀ ਠੀਕ ਹੈ, ਔਰ ਉਹਨੂੰ ਆਪਣੀ ਮਿਹਨਤ ਦੇ ਉੱਤੇ ਪੂਰਾ ਕਰਨ ਦੀ ਕੋਸ਼ਿਸ਼ ਕਰੋ, ਬਜਾਏ ਦੇ ਕਿ ਆਪਾਂ ਦੂਜਿਆਂ ਤੋਂ ਉਮੀਦਾਂ ਰੱਖ ਕੇ ਸੋਚੀਏ ਕਿ ਉਹਨਾਂ ਨੇ ਸਾਡੇ ਵਾਸਤੇ ਪੂਰਾ ਕਰਨਾ ਕੁਛ। ਠੀਕ ਹੈ ਬਾਬਾ ਜੀ, ਅਰਦਾਸ ਇੱਕ ਛੋਟੀ ਜਿਹੀ। ਬਾਬਾ ਜੀ, ਅਰਦਾਸ ਹੈ ਕਿ ਇੱਥੇ ਹੀ ਰੱਖ ਲਓ ਮੈਨੂੰ, ਬਾਹਰ ਮੈਂ ਰੁਲ ਜਾਂਦਾ, ਫਿਰ ਤੁਸੀਂ ਬੁਲਾਉਂਦੇ ਵੀ ਨਹੀਂ ਮੈਨੂੰ। ਬੇਟਾ ਦੇਖੋ, ਇਨਸਾਨ ਸੋਚਦਾ ਨਾ ਕਿ ਜਦੋਂ ਸਾਰਾ ਕੁਝ ਠੀਕ ਹੋ ਜਾਊਗਾ, ਆਈਡੀਅਲ ਐਟਮੋਸਫੀਅਰ ਹੋਊਗਾ। ਆਈਡੀਅਲ ਐਟਮੋਸਫੀਅਰ ਹੋ ਨਹੀਂ ਸਕਦਾ। ਆਪਾਂ ਸਭ ਚੀਜ਼ਾਂ ਦੇ ਬਾਵਜੂਦ ਭਜਨ ਬੰਦਗੀ ਕਰਨੀ ਹੈ। ਆਪਾਂ ਸੋਚਦੇ ਜਦੋਂ ਸਾਰਾ ਕੁਝ ਠੀਕ ਹੋ ਜਾਊਗਾ। ਬੇਟਾ ਦੇਖੋ, ਜਿਹੜਾ ਮਾਹੌਲ ਹੈ ਉਹ ਅਸੀਂ ਬਣਾਉਣਾ, ਕਿਸੇ ਹੋਰ ਨੇ ਨਹੀਂ ਸਾਡੇ ਵਾਸਤੇ ਬਣਾਉਣਾ। ਅਸੀਂ ਸੋਚਦੇ ਹਾਂ ਕਿ ਦੂਜਿਆਂ ਨੇ ਬਣਾਉਣਾ ਹੈਗਾ, ਇਹ ਤਾਂ ਫਿਰ ਤੁਹਾਡੀ ਕਮਜ਼ੋਰੀ ਹੋਊਗੀ। ਸੋ ਬੇਟਾ, ਜੇ ਆਪਾਂ ਸੋਚੀਏ ਕਿ ਕਿਸੇ ਨੂੰ ਆਈਡੀਅਲ ਪੇਰੈਂਟਸ ਮਿਲਣਗੇ, ਆਈਡੀਅਲ ਮੀਆਂ ਬੀਵੀ ਹੋਣਗੇ, ਆਈਡੀਅਲ ਸਰਕਮਸਟੈਂਸਸ ਹੋਣਗੇ, ਨਹੀਂ, ਉਹ ਇੱਕ ਲਕਸ਼ ਹੋ ਸਕਦਾ ਜਿਹਦੀ ਤਰਫ ਆਪਾਂ ਵਧਣਾ। ਜ਼ਿੰਦਗੀ 'ਚ ਆਈਡੀਅਲ ਹੁੰਦਾ ਨਹੀਂ ਕੁਛ। ਪ੍ਰੈਕਟੀਕਲ ਲੈਵਲ ਤੇ ਜੋ ਵੀ ਅਵਸਥਾ ਹੈ, ਜੋ ਵੀ ਮਾਲਿਕ ਨੇ ਦਿੱਤਾ ਹੈ, ਆਪਾਂ ਉਸ ਤਰ੍ਹਾਂ ਚੱਲਣਾ ਹੈ, ਉਹਦਾ ਸ਼ੁਕਰ ਕਰਨਾ ਹੈ ਬੇਟਾ, ਕਦਰ ਕਰਨੀ ਹੈ। ਜੋ ਉਹਨੇ ਦਿੱਤਾ ਹੈ ਉਹਦੀ ਕਦਰ ਕਰਾਂਗੇ, ਆਪਣੇ ਆਪ ਹੋਰ ਦਿਓਗਾ। ਬਾਬਾ ਜੀ, ਮੇਰਾ ਕੁਐਸਚਨ ਇਹ ਹੈ ਜੀ ਵੀ ਬਾਬਾ ਜੀ, ਭਜਨ ਸਿਮਰਨ ਨਹੀਂ ਹੁੰਦਾ ਜੀ। ਇੱਕ ਦਿਨ ਹੁੰਦਾ, ਇੱਕ ਦਿਨ ਰਹਿ ਜਾਂਦਾ ਜੀ। ਇੱਕ ਦਿਨ ਹੁੰਦਾ, ਇੱਕ ਦਿਨ ਰਹਿ ਜਾਂਦਾ, ਸਮਝ ਨਹੀਂ ਲੱਗਦੀ। ਕੋਸ਼ਿਸ਼ ਬਹੁਤ ਕਰਦਾ ਬਾਬਾ ਜੀ, ਫਿਰ ਵੀ ਇਦਾਂ ਹੀ ਹੋ ਜਾਂਦਾ। ਬੇਟਾ, ਜਦੋਂ ਆਪਾਂ ਕੋਈ ਨੌਕਰੀ ਕਰਦੇ ਹਾਂ, ਕਾਰੋਬਾਰ ਕਰਦੇ ਹਾਂ, ਮਨ ਮਾਰ ਕੇ ਜਾਂਦੇ ਹਾਂ ਕਿ ਨਹੀਂ ਜਾਂਦੇ? ਹਾਂਜੀ। ਹੈਂ? ਹਾਂਜੀ। ਕਈ ਵਾਰੀ ਬਾਰਿਸ਼ ਆ ਜਾਂਦੀ ਹੈ, ਕਈ ਵਾਰੀ ਤਬੀਅਤ ਨਹੀਂ ਠੀਕ ਹੁੰਦੀ, ਘਰੇ ਮਹਿਮਾਨ ਆ ਜਾਂਦੇ ਹੈ, ਆਪਾਂ ਫਿਰ ਵੀ ਜਾਂਦੇ ਹਾਂ। ਹਾਂਜੀ।
ਕਿਉਂਕਿ ਜੇ ਨਹੀਂ ਜਾਵਾਂਗੇ ਤਨਖਾਹ ਨਹੀਂ ਮਿਲਣੀ ਬੇਟਾ। ਹਾਂਜੀ ਤੇ ਫਿਰ ਆਪਾਂ ਭਜਨ ਸਿਮਰਨ ਕਿਉਂ ਨਹੀਂ ਕਰਦੇ? ਹਾਂਜੀ ਕਿਉਂਕਿ ਮਿਲਣਾ ਤਾਂ ਉਹਦੇ ਜ਼ਰੀਏ ਮਿਲਣਾ ਹੈਗਾ। ਹਾਂਜੀ ਇਹ ਚੀਜ਼ਾਂ ਤਾਂ ਇੱਥੇ ਦੀਆਂ ਇੱਥੇ ਧਰੀਆਂ ਰਹਿ ਜਾਣਗੀਆਂ। ਸੋ ਜਿੱਥੋਂ ਸਭ ਕੁਝ ਮਿਲਣਾ ਹੈ ਉੱਥੇ ਆਪਾਂ ਕਹਿੰਦੇ ਮਨ ਨਹੀਂ ਲੱਗਦਾ। ਜਿੱਥੋਂ ਕੁਝ ਵੀ ਪੱਲੇ ਨਹੀਂ ਪੈਣਾ, ਇੱਕ ਕਾਗਜ਼ ਦੇ ਟੁਕੜੇ ਵਾਸਤੇ ਇੰਨੀ ਮਿਹਨਤ ਕਰਦੇ ਆ, ਔਰ ਜਿਹਨੇ ਸਾਰੀ ਖੁਸ਼ੀ ਦੇਣੀ ਹੈ ਉਹਨੂੰ ਯਾਦ ਕਰਨ ਵਾਸਤੇ ਆਪਾਂ ਕਹਿ ਦਿੰਦੇ ਆ ਬੇਟਾ ਮਨ ਨਹੀਂ ਲੱਗਦਾ। ਤਾਂ ਫਿਰ ਤਾਂ ਇਹ ਤਾਂ ਬੇਟਾ ਸਾਡੀ ਕਮਜ਼ੋਰੀ ਹੈ, ਫਿਰ ਸਾਨੂੰ ਹੀ ਭਾਰ ਚੁੱਕਣਾ ਪਊਗਾ। ਬਾਬਾ ਜੀ ਜਦੋਂ ਆਪਾਂ ਕਿਸੇ ਦਾ ਚੰਗਾ ਕਰਦੇ ਹਾਂ, ਬਹੁਤ ਜ਼ਿਆਦਾ ਚੰਗਾ ਕਰਦੇ ਹਾਂ, ਆਪਣੇ ਵੱਲੋਂ ਮਾੜਾ ਨਹੀਂ ਕਰਦੇ, ਅਗਲਾ ਸਾਨੂੰ ਫੇਰ ਵੀ ਮਾੜਾ ਕਵੇ, ਉਹਦੇ ਵਾਸਤੇ ਬਾਬਾ ਜੀ ਅਸੀਂ ਆਪਾਂ ਕੀ ਲੈਣਾ ਬੇਟਾ? ਉਹ ਆਪਣਾ ਮੂੰਹ ਬੰਦਾ ਕਰਦੇ ਆ, ਤੁਸੀਂ ਕਾਹਨੂੰ ਫਿਕਰ ਕਰਦੇ ਹੋ? ਤੁਸੀਂ ਤਾਂ ਸਗੋਂ ਜੇ ਚੁੱਪ ਕਰਕੇ ਚਲੇ ਜਾਓਗੇ ਤੁਸੀਂ ਤਾਂ ਉਹਦੀ ਖੁਸ਼ੀ ਲੈਣੀ, ਕਿਉਂਕਿ ਉਹਦੀ ਖੁਸ਼ੀ ਤਾਂ ਤੁਹਾਡੇ ਰਿਐਕਸ਼ਨ ਵਿੱਚ ਹੈ। ਜੇ ਤੁਸੀਂ ਰਿਐਕਟ ਨਹੀਂ ਕਰੋਗੇ, ਹੱਸ ਕੇ ਚਲੇ ਜਾਓਗੇ, ਉਹਦੀ ਗਾਲ ਉਹਦੇ ਹੱਥ 'ਚ ਹੀ ਰਹਿ ਜਾਊਗੀ। ਬਾਬਾ ਜੀ ਜਦੋਂ ਤੁਸੀਂ ਸਵੇਰੇ ਦਰਸ਼ਨ ਦਿੰਦੇ ਨਾ 5 ਮਿੰਟ ਖੜ ਜਾਇਆ ਕਰੋ, ਸਾਡਾ ਦਿਲ ਨਹੀਂ ਲੱਗਦਾ ਫਿਰ। ਸੱਚੀ ਦੱਸਦੇ ਆ ਜੀ, ਦਿਲੋਂ ਕਹਿੰਦੇ ਆ। ਓਏ ਜੇ ਖੜਾਣਾ ਤਾਂ ਇੱਥੇ ਖੜਾ, ਬਾਹਰ ਕੀ ਖੜਾਣਾ? ਤੂੰ ਹਿੰਮਤ ਹੈਗੀ ਤਾਂ ਉਹ ਕਰਕੇ ਦਿਖਾ। ਸੱਚੇ ਪਾਤਸ਼ਾਹ ਤੁਹਾਡਾ ਆਸ਼ੀਰਵਾਦ ਚਾਹੀਦਾ, ਉਹ ਸਭ ਸਹੀ ਆ। ਬਾਬਾ ਜੀ ਜੋ ਆਪਣੀ ਕਿਸਮਤ ਵਿੱਚ ਲਿਖਿਆ ਹੁੰਦਾ ਹੈ ਜੀ, ਉਹ ਅਸੀਂ ਆਪਣੇ ਚੰਗੇ ਕਰਮਾਂ ਲਈ ਆਪਣੀ ਕਿਸਮਤ ਨੂੰ ਬਦਲ ਸਕਦੇ ਹਾਂ ਸੇਵਾ ਕਰਕੇ ਜੀ। ਬੇਟਾ ਕਿਸਮਤ ਨਹੀਂ ਕੋਈ ਬਦਲ ਸਕਦਾ ਬੇਟਾ। ਠੀਕ ਹੈ। ਕਿਸਮਤ ਅਟਲ ਹੈ, ਇਹਨੂੰ ਨਹੀਂ ਬਦਲ ਸਕਦਾ। ਜੇ ਆਪਾਂ ਭਜਨ ਸਿਮਰਨ ਕਰਾਂਗੇ, ਸਾਡੇ ਅੰਦਰ ਹਿੰਮਤ ਆ ਜਾਂਦੀ ਹੈ ਕਿ ਆਪਾਂ ਉਹਦਾ ਸਾਹਮਣਾ ਕਰ ਸਕੀਏ। ਹਾਂਜੀ ਕਿ ਇਨਸਾਨ ਡੋਲੇ ਨਾ। ਠੀਕ ਹੈ ਨਾ? ਜਿਵੇਂ ਹੁਣ ਜਿਵੇਂ ਕੋਵਿਡ ਆਇਆ ਹੈ, ਹੁਣ ਕੋਵਿਡ ਦਾ ਸਾਹਮਣਾ ਕਰਨ ਵਾਸਤੇ ਆਪਾਂ ਕਈ ਦਵਾਈਆਂ ਇਹੋ ਜਿਹੀਆਂ ਲੈ ਲੈਂਦੇ ਹਾਂ ਜਿਹਦੇ ਨਾਲ ਸਾਡਾ ਇਮਿਊਨ ਸਿਸਟਮ ਠੀਕ ਹੋ ਜੇ, ਕਿ ਬਿਮਾਰੀ ਨਾ ਲੱਗੇ। ਠੀਕ ਹੈ ਨਾ? ਮੇਰਾ ਦੂਸਰਾ ਸਵਾਲ ਹੈ ਕਿ ਮੈਂ ਮੈਡੀਕਲ ਲਾਈਨ 'ਚ ਜਾਣਾ ਚਾਹੁੰਦਾ, ਤੁਸੀਂ ਆਪਣੀ ਦਇਆ ਮੇਰੇ ਬਣਾਈ ਰੱਖਣਾ ਤੇ ਨਾਮਦਾਨ ਦੀ ਬਖਸ਼ਿਸ਼ ਕਰਨਾ। ਬਾਬਾ ਜੀ ਸਵਾਲ ਤਾਂ ਨਹੀਂ ਹੈਗਾ, ਲਿਖੇ ਹੈਗੇ 2-3। ਪਹਿਲਾਂ ਇਹ ਜੀ ਆਪਣਾ ਇਨਸਾਨ ਜੰਮਣ ਤੋਂ ਪਹਿਲਾਂ ਤੇ ਮਰਨ ਤੋਂ ਬਾਅਦ ਕਿੱਥੇ ਹੁੰਦੇ? ਕਿੱਥੇ ਹੁੰਦੇ ਆ? ਹਾਂਜੀ। ਆਪਾਂ ਕੀ ਲੈਣਾ? ਬਸ ਭੁਲੇਖਾ ਹੈ ਜਿਵੇਂ ਮਨ ਚ। ਆਪਾਂ ਭੁਲੇਖਾ ਬੇਟਾ ਇਹੋ ਜਿਹੀਆਂ ਗੱਲਾਂ ਸੋਚਦੇ ਰਹਿੰਦੇ ਆ ਕਿ ਉਦੋਂ ਕੀ ਹੋਇਆ ਸੀ, ਅੱਗੇ ਕੀ ਹੋਊਗਾ। ਉਹ ਜਿਹੜਾ ਹੁਣ ਵਕਤ ਜਾ ਰਿਹਾ ਪਹਿਲਾਂ ਉਹਨੂੰ ਤਾਂ ਸੰਭਾਲ ਲਈਏ। ਮੈਂ ਆਪਣਾ ਅੱਜ ਨੂੰ ਸੰਭਾਲੂੰਗਾ ਤਾਂ ਹੀ ਮੇਰਾ ਅੱਗਾ ਠੀਕ ਰਹੂਗਾ। ਹੁਣ ਪਿੱਛੇ ਜੋ ਹੋ ਗਿਆ ਉਹ ਹੋ ਗਿਆ, ਮੇਰੇ ਹੱਥ ਵਿੱਚ ਨਹੀਂਗਾ। ਬਈ ਇੱਕ ਆਪਾਂ ਮਾਲਕ ਦੀ ਕਰਨੀ ਨੂੰ ਸਮਝਣਾ ਚਾਹੁੰਦੇ ਆ ਬੇਟਾ। ਮਾਲਕ ਦੀ ਕਰਨੀ ਤੁਸੀਂ ਤਾਂ ਸਮਝ ਪਾਓਗੇ ਜਦੋਂ ਉਹਦੀ ਅਵਸਥਾ ਤੇ ਪਹੁੰਚੋਗੇ। ਏਵੜ ਉੱਚਾ ਹੋਵੇ ਕੋਈ ਤਿਸ ਉੱਚੇ ਕੋ ਜਾਣੇ ਸੋਏ। ਹੁਣ 5 ਸਾਲ ਦਾ ਬੱਚਾ ਆਪਣੇ ਮਾਂ-ਬਾਪ ਨੂੰ ਕਹੇ ਮੈਨੂੰ ਸਮਝਾਓ ਸਾਰੀਆਂ ਚੀਜ਼ਾਂ ਕਿਵੇਂ ਬਣੀਆਂ, ਤੁਸੀਂ ਸਮਝਾਓਗੇ ਉਹਨੂੰ ਸਮਝ ਆਊਗੀ? ਕੁਛ ਨਹੀਂ ਪੱਲੇ ਪੈਣਾ ਉਹਦੇ। ਮਗਰ ਜਿਵੇਂ ਜਿਵੇਂ ਵੱਡਾ ਹੋਊਗਾ, ਸਕੂਲ 'ਚ ਜਾਊਗਾ, ਕਾਲਜ 'ਚ ਜਾਊਗਾ, ਦਾਇਰਾ ਖੁੱਲੂਗਾ, ਫਿਰ ਇਹ ਚੀਜ਼ਾਂ ਸਮਝ ਵਿੱਚ ਆਉਣਗੀਆਂ ਨਾ। ਅਕਲ ਦੇ ਨਾਲ ਨਹੀਂ ਚੀਜ਼ਾਂ ਸਮਝੀਆਂ ਜਾਣਗੀਆਂ। ਤੇ ਇੱਕ ਬਾਬਾ ਜੀ ਥੋੜੀ ਜੀ ਅਸੀਂ ਨਰਸਰੀ ਦੀ ਸੇਵਾ ਆਏ ਹੋਏ ਹਾਂ, ਥੋੜੀ ਮਿਸ ਹੈਪਨਿੰਗ ਹੋ ਗਈ ਸੀ ਅੱਜ। ਪਤਾ ਨਹੀਂ ਉਹ ਗਲਤ ਸੀ ਜਾਂ ਮੈਂ ਗਲਤ ਸੀਗਾ, ਕੁਝ ਵੀ ਸੀਗਾ, ਪਰ ਮੈਂ ਸਾਰੀ ਸੰਗਤ ਤੋਂ ਤੁਹਾਡੇ ਤੋਂ ਮਾਫੀ ਮੰਗਦਾ। ਕਾਹਦੇ ਵਾਸਤੇ ਬੇਟਾ ਤੁਸੀਂ ਲੜਾਈ ਝਗੜੇ ਕਰਦੇ ਹੋ? ਹੈਂ, ਆਪਾਂ ਕੀ ਲੈਣਾ ਬੇਟਾ? ਜੇ ਨਰਸਰੀ ਵਿੱਚ ਸੇਵਾ ਕਰਦੇ ਹੋ, ਪੌਦੇ ਲਾਓ, ਪੌਦੇ ਪੁੱਟੋ ਤਾਂ ਨਾ। ਹਾਂਜੀ, ਪੌਦੇ ਲਾਣਾ ਹੈ ਨਾ, ਹਾਂਜੀ। ਪੁੱਟਣ ਤਾਂ ਨਹੀਂ ਨਾ ਆਏ। ਇਹ ਹੁਣ ਵੇਲ ਪੱਟੀ ਜਾਂਦੇ ਹੈ, ਵੇਲ ਪੱਟ ਰਹੇ ਹਾਂ ਜੀ। ਕਿਹੜੀ? ਉਹ ਜਿਹੜੀ ਨਹੀਂ, ਆਪਣੀ ਉਹ ਤਾਂ ਜਿਹੜੀ ਸੁੱਕੀ ਆ ਉਹਨੂੰ ਪੱਟਦੇ ਆ ਕਿ ਨਵੀਂ ਚੰਗੀ ਆਊਗੀ। ਹਾਂਜੀ ਹਾਂਜੀ, ਹਰੇਕ ਚੀਜ਼ ਦਾ ਮਕਸਦ ਹੁੰਦਾ ਬੇਟਾ। ਹਾਂਜੀ ਹਾਂਜੀ। ਬਸ ਬਾਬਾ ਜੀ ਮੇਰਾ ਸਵਾਲ ਹੈ ਕਿ ਆਪਾਂ ਅਕਸਰ ਸਤਸੰਗ 'ਚ ਸੁਣਿਆ ਗਿਆ ਕਿ ਜਦ ਤੱਕ ਬਿਰਹਾ ਤੜਫ ਨਹੀਂ ਹੁੰਦੀ ਉਦੋਂ ਤੱਕ ਅੱਗੇ ਕਾਮਯਾਬੀ ਨਹੀਂ ਹਾਸਲ ਹੁੰਦੀ। ਤੇ ਬਾਬਾ ਜੀ ਉਹ ਪੈਦਾ ਕਿਵੇਂ ਹੋਊਗੀ, ਕਿਵੇਂ? ਮਤਲਬ ਬੇਟੇ ਦੇਖੋ, ਦੁਨੀਆ ਵਿੱਚ ਨਾ ਜਿੰਨਾ ਚਿਰ ਕਿਸੇ ਚੀਜ਼ ਦੀ ਕਮੀ ਨਾ ਮਹਿਸੂਸ ਹੋਵੇ, ਇਨਸਾਨ ਮਿਹਨਤ ਨਹੀਂ ਕਰਦਾ। ਠੀਕ ਹੈ ਨਾ? ਹੁਣ ਇਨਸਾਨ ਜੋ ਕੁਝ ਵੀ ਕਰਦਾ ਹੈ ਉਹ ਇੱਕ ਸੋਚ ਕੇ ਤਾਂ ਵੱਧਦਾ। ਹੁਣ ਮੈਨੂੰ ਐਂ ਲੱਗਦਾ ਹੈ ਕਿ ਮੇਰਾ ਜਿਸਮ ਸਾਫ ਸੁਥਰਾ ਹੋਣਾ ਚਾਹੀਦਾ। ਠੀਕ ਹੈ ਨਾ? ਫਿਰ ਮੈਂ ਜਾ ਕੇ ਨਹਾਉਣਾ। ਜਿਸਮ ਦੇ ਵਿੱਚ ਤਾਕਤ ਚਾਹੀਦੀ ਹੈ, ਮੈਂ ਸੇਵਾ ਕਰ ਸਕਾਂ, ਆਪਣੀਆਂ ਜ਼ਿੰਮੇਵਾਰੀਆਂ ਨਿਭਾ ਸਕਾਂ, ਮੈਂ ਰੋਟੀ ਖਾਣਾ। ਠੀਕ ਹੈ? ਜਿਸਮ ਨੂੰ ਆਰਾਮ ਦੇਣਾ, ਮੈਂ ਸੌਣਾ। ਇੱਕ ਲੋੜ ਮਹਿਸੂਸ ਹੋਈ, ਉਸ ਲੋੜ ਨੂੰ ਪੂਰਾ ਕਰਨ ਵਾਸਤੇ ਮੈਂ ਅੱਗੇ ਵਧਿਆ। ਉਸੇ ਤਰ੍ਹਾਂ ਬੇਟਾ
ਜਦੋਂ ਆਪਾਂ ਸਤਸੰਗ ਸੁਣਦੇ ਹਾਂ ਸਾਨੂੰ ਐਂ ਲੱਗਦਾ ਕਿ ਬਈ ਇਹ ਚੀਜ਼ਾਂ ਸਾਡੇ ਅੰਦਰ ਇਹਨਾਂ ਦੀ ਕਮੀ ਹੈ, ਸਾਨੂੰ ਵੀ ਹਾਸਿਲ ਕਰਨੀਆਂ ਚਾਹੀਦੀਆਂ। ਇਨਸਾਨ ਖੁਸ਼ੀ ਚਾਹੁੰਦਾ ਹੈ, ਮਾਲਕ ਦੀ ਬਖਸ਼ਿਸ਼ ਚਾਹੁੰਦਾ ਹੈ। ਉਸ ਲੋੜ ਨੂੰ ਦੇਖ ਕੇ ਜਿੰਨਾ ਚਿਰ ਭਜਨ ਸਿਮਰਨ ਨਹੀਂ ਕਰਾਂਗੇ ਤੇ ਫਿਰ ਉਹ ਕਿਵੇਂ ਪੂਰੀ ਹੋਊਗੀ ਬੇਟਾ? ਬਾਬਾ ਜੀ ਬੈਠਿਆ ਨਹੀਂ ਜਾਂਦਾ ਜ਼ਿਆਦਾਤਰ। ਨਹੀਂ ਬੇਟਾ ਦੇਖੋ, ਹੁਣ ਇਹ ਨਾ ਕਹੋ ਕਿ ਬੈਠਿਆ ਨਹੀਂ ਜਾਂਦਾ। ਨਹੀਂ ਸਰ, ਮੈਨੂੰ ਇਹ ਦੱਸੋ, ਤੁਸੀਂ ਹੁਣ ਵੀ ਤਾਂ ਘੰਟਾ ਬੈਠੇ ਸੀਗੇ। ਬਾਬਾ ਜੀ ਜਦ ਤੱਕ ਉਹੀ ਗੱਲ ਹੈ ਨਾ ਜੀ, ਪਿਆਰ ਨਹੀਂ ਨਾ ਹੋਏਗਾ ਫਿਰ ਦਿਲ ਨਹੀਂ ਕਰਦਾ ਹੀ ਨਹੀਂ, ਦਿਲ ਬੈਠਣ ਨੂੰ ਲੱਗਦਾ ਹੀ ਨਹੀਂ ਹੈਗਾ ਜੀ। ਬੇਟਾ ਦੇਖੋ, ਬਿਹਤਰ ਇਹੀ ਹੈ ਕਿ ਆਪਾਂ ਪਹਿਲਾਂ ਹੀ ਕਰ ਲਈਏ, ਬਜਾਏ ਇਹਦੇ ਕਿ ਕੋਈ ਦੁੱਖ ਮੁਸੀਬਤ ਹੋਵੇ ਉਦੋਂ ਲੋੜ ਮਹਿਸੂਸ ਹੋਵੇ ਤਾਂ ਉਦੋਂ ਕਰੀਏ ਬੇਟਾ। ਬਾਬਾ ਜੀ ਦੂਜਾ ਸਵਾਲ ਇਹ ਹੈ ਕਿ ਕੁਝ ਕੁ ਬੁਰਾਈਆਂ ਆਪਾਂ ਕਹਿ ਦਈਏ, ਬਹੁਤ ਕੁਝ ਕੁ ਬੁਰਾਈਆਂ ਨੇ ਤੇ ਕੁਝ ਕਮੀਆਂ ਨੇ ਜਿਹੜੀ ਮੈਂ ਆਪਣੇ ਆਪ ਵਿੱਚ ਦੇਖਦਾ। ਅਕਸਰ ਕੋਸ਼ਿਸ਼ ਕਰਦਾ ਕਿ ਦੂਰ ਕਰਾਂ ਮੈਂ, ਬਟ ਹੁੰਦੀਆਂ ਨਹੀਂ। ਬੇਟਾ ਕਮੀਆਂ ਸਾਰਿਆਂ ਵਿੱਚ ਹੈ। ਜੇ ਸਾਡੇ ਵਿੱਚ ਕਮੀ ਨਾ ਹੁੰਦੀ ਆਪਾਂ ਕਾਹਨੂੰ ਇੱਥੇ ਬੈਠੇ ਹੁੰਦੇ ਬੇਟਾ? ਮਾਲਿਕ ਨੇ ਜੇ ਸਾਨੂੰ ਭੇਜਿਆ ਹੈ ਉਹਨਾਂ ਕਮੀਆਂ ਨੂੰ ਪੂਰਾ ਕਰਨ ਵਾਸਤੇ ਭੇਜਿਆ ਬੇਟਾ। ਹੁਣ ਅਸੀਂ ਨਿਚਲੀਆਂ ਜੂਨਾਂ ਵਿੱਚੋਂ ਆਏ ਹਾਂ, ਉਹਨਾਂ ਦੇ ਪ੍ਰਭਾਵ ਹਲੇ ਤੱਕ ਸਾਡੇ ਉੱਤੇ ਹਾਵੀ ਹੋਏ ਵੇ ਹੈ। ਮਾਲਿਕ ਨੇ ਮੌਕਾ ਦਿੱਤਾ, ਨਾਲ ਵਿਵੇਕ ਦੇਤੀ ਕਿ ਅਸੀਂ ਸੋਚ ਵਿਚਾਰ ਕਰ ਸਕੀਏ। ਉਹਨਾਂ ਵਿੱਚ ਤਾਂ ਵਿਵੇਕ ਨਹੀਂ ਸੀਗੀ, ਉਹ ਇਸ ਕਰਕੇ ਫਸ ਗਏ, ਪਰ ਸਾਡੇ ਅੰਦਰ ਤਾਂ ਵਿਵੇਕ ਹੈ, ਸਾਨੂੰ ਚੰਗਾ ਬੁਰੇ ਦਾ ਪਤਾ ਹੈਗਾ। ਸੋ ਬੇਟਾ ਜਦੋਂ ਆਪਾਂ ਨੂੰ ਚੰਗੇ ਬੁਰੇ ਦਾ ਪਤਾ ਹੈ, ਆਪਾਂ ਆਪਣੇ ਆਪ ਨੂੰ ਬਚਾਉਣਾ ਹੈਗਾ। ਉਹੀ ਕੋਸ਼ਿਸ਼ ਕਰਦੇ ਹਾਂ, ਪਰ ਨਹੀਂ, ਜੇ ਰੋਜ਼ ਕਰੋਗੇ ਜ਼ਰੂਰ ਹੋਊਗਾ ਬੇਟਾ। ਆਪਾਂ ਡਰਨਾ ਨਹੀਂਗਾ, ਹਿੰਮਤ ਨਹੀਂ ਛੱਡਣੀ। ਠੀਕ ਹੈ ਕਿ ਆਦਤਾਂ ਸਾਡੀਆਂ ਬਣ ਗਈਆਂ ਹੈਗੀਆਂ, ਆਦਤ ਨੂੰ ਛੱਡਣਾ ਕੋਈ ਆਸਾਨ ਕੰਮ ਨਹੀਂਗਾ, ਮਗਰ ਜੇ ਰੋਜ਼ ਮਿਹਨਤ ਕਰਾਂਗੇ ਔਰ ਰੋਜ਼ ਭਜਨ ਸਿਮਰਨ ਤੇ ਬੈਠਾਂਗੇ, ਆਪਣੇ ਆਪ ਉਹਦੀ ਬਖਸ਼ਿਸ਼ ਹੋਊਗੀ, ਹਿੰਮਤ ਦੇਊਗਾ ਕਿ ਆਪਾਂ ਸਾਰੀਆਂ ਚੀਜ਼ਾਂ ਤੋਂ ਆਪਣੇ ਆਪ ਨੂੰ ਬਚਾ ਸਕੀਏ। ਬਾਬਾ ਜੀ ਬੇਨਤੀ ਹੈ ਵੀ ਤੁਸੀਂ ਜ਼ਰੂਰ ਦਇਆ ਮਿਹਰ ਕਰੋਗੇ ਤਾਂ ਜ਼ਰੂਰ ਮੈਂ ਛੱਡਾਂਗਾ ਇਹ ਜੋ ਹੈਗਾ। ਬਸ ਜਿੰਨੀ ਤੂੰ ਕਰੇਗਾ ਉਸ ਤੋਂ ਕਿਤੇ ਜ਼ਿਆਦਾ ਮਿਲੂ। ਸ਼ੁਕਰੀਆ। ਕਰ ਸਹੀ।